ਕਥਾ ਵਾਚਕ ਭਾਈ ਸਾਹਿਬ ਗੁਰਦੀਪ ਸਿੰਘ ਜੀ, ਜੋ ਕਿ ਆਪਾਂ ਪਿਛਾ ਮਹਿਲਾ ਦਿਵਸ ਮਨਾ ਚੁੱਕੇ ਹਨ, ਉਹਦੇ ਬਾਰੇ ਆਪ ਦੇ ਨਾਲ ਸਾਂਝ ਪਾਉਣਗੇ ਕਿ ਮਹਿਲਾ ਦਾ ਇਸ ਖਾਲਸੇ ਦੇ ਨਾਲ ਕੀ ਸੰਬੰਧ, ਕੀ ਸਾਡੇ ਵੀਰਾਂ ਨੇ ਭੈਣਾਂ ਨੇ ਯੋਗਦਾਨ ਪਾਇਆ ਹੈ, ਉਸ ਸੰਬੰਧ ਵਿੱਚ ਆਪ ਦੇ ਨਾਲ ਸਾਂਝਾ ਕਰਨਗੇ। ਆਓ ਬੜੇ ਪਿਆਰ ਸੇ ਇਹਨਾਂ ਪਾਸ ਤੋਂ 12:45 ਤੱਕ ਆਪਾਂ ਇਹਨਾਂ ਦੇ ਵਿਚਾਰ ਸਰਵਣ ਕਰਾਂਗੇ। ਉਸ ਤੋਂ ਉਪਰੰਤ ਜੋ ਅਗਲਾ ਪ੍ਰੋਗਰਾਮ ਆਪਾਂ ਦੱਸਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਾਹਿਬ ਜੀ ਸਤਿਗੁਰੂ ਜੁਗੋ ਜੁਗ ਅਟਲ ਸ਼ਹਿਨਸ਼ਾਹ ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਤਿੰਨਾਂ ਦੀ ਰਹਿਮਤਾਂ ਭਰੀ ਪਵਿੱਤਰ ਗੋਦ ਅੰਦਰ ਸੁਭਾਏਮਾਨ ਹਜ਼ੂਰ ਗੁਰਦੇਵ ਪਿਤਾ ਦੀ ਸਾਜੀ ਅਤੇ ਨਿਵਾਜੀ ਹੋਈ ਸਤਿਗੁਰੂ ਜੀ ਦਾ ਸੁੰਦਰ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਹਿਬ ਜੀ ਦੀ ਰੱਬੀ ਰਹਿਮਤ ਦੇ ਮਹਾਨ ਪਾਤਰ ਹੋ, ਹਫ਼ਤਾਵਾਰੀ ਇਸ ਦਿਨ ਵੇਲੇ ਦੇ ਵਿਸ਼ੇਸ਼ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਦਿਆਂ ਹੋਇਆਂ ਜੀਵਨ ਨੂੰ ਸਫਲ ਕਰਨ ਦਾ ਸਫਲ ਯਤਨ ਕਰਦੇ ਹੋ। ਸਤਿਗੁਰੂ ਰਹਿਮਤ ਕਰਨ ਆਪ ਸਮੂਹ ਦਰ ਆਏ ਜੀਆਂ ਦੀ ਹਾਜ਼ਰੀ
ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੋਵੇ। ਆਓ ਗੁਰੂ ਸਵਾਰੇ ਖਾਲਸਾ ਜੀ, ਆਪ ਗੁਰ ਸੰਗਤ ਜੀ ਦੀ ਚਰਨ ਧੂੜ ਅਸੀਸ ਦੇ ਸਦਕਾ ਔਰ ਹਜ਼ੂਰ ਦੀ ਕਿਰਪਾਲਤਾ ਦੇ ਸਦਕਾ ਰੋਜ਼ਾਨਾ ਹੀ ਗੁਰਮਤ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਦੇ ਹਾਂ। ਜੋ ਵੀ ਹਫ਼ਤੇ ਦੇ ਵਿੱਚ ਇਤਿਹਾਸਕ ਦਿਹਾੜੇ ਲੰਘ ਕੇ ਜਾਂਦੇ ਹਨ, ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੀ ਵਿਚਾਰ ਸਮੂਹ ਸੰਗਤ ਦੇ ਚਰਨਾਂ ਦੇ ਨਾਲ ਜੁੜ ਸਾਂਝੀ ਕੀਤੀ ਜਾਏ। ਆਓ ਪਾਤਸ਼ਾਹ ਦੇ ਮੁਬਾਰਕ ਚਰਨਾਂ ਦੇ ਨਾਲ ਜੁੜੋ, ਅਸੀਸ ਦੀ ਦਾਤ ਬਖਸ਼ਿਸ਼ ਕਰੋ, ਦੋਨੋਂ ਹੱਥ ਜੋੜ ਲਵਾਓ ਹਾਜ਼ਰੀ। ਗੁਰੂ ਬਖਸ਼ੀ ਫਤਿਹ ਪ੍ਰਵਾਨ ਪ੍ਰੋ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਾਜਿਆ ਹੋਇਆ ਇਹ ਪੰਥ, ਸਾਜਿਆ ਹੋਇਆ ਇਹ ਧਰਮ, ਜਿਹਦੇ ਵਿੱਚ ਕੱਲੀ ਨਿਰੰਕਾਰੀ ਗੱਲ ਹੀ ਨਹੀਂ, ਮਹਾਰਾਜ ਨੇ ਸਮੁੱਚੀ ਮਨੁੱਖਤਾ ਨੂੰ ਰਾਜਨੀਤਿਕ ਤੌਰ ਤੇ ਵੀ ਜਾਗਰੂਕ ਕੀਤਾ। ਪਾਤਸ਼ਾਹ ਨੇ ਬਹੁਤ ਚੰਗਾ ਸਮਾਜ ਸਿਰਜਣ ਵਾਸਤੇ ਪ੍ਰਚਾਰਕ ਫੇਰੀ ਦੇ ਦੌਰਾਨ ਡਿੱਗ ਚੁੱਕੇ ਸਮਾਜਿਕ ਪੱਧਰ ਨੂੰ ਆਪਣੇ ਨੂਰਾਨੀ ਬੋਲਾਂ ਦੇ ਨਾਲ ਉੱਚਿਆਂ ਚੁੱਕਿਆ ਤੇ ਸਭ ਨੂੰ ਉੱਚਾ ਤੇ ਸੁੱਚਾ ਪੱਖ ਜਿਹੜਾ ਧਰਮ ਦਾ ਬਾਣੀ ਰਾਹੀਂ ਉਹ ਸਤਿਗੁਰੂ ਨੇ ਸਾਡੀ ਝੋਲੀ ਜ਼ਰੂਰ ਪਾਇਆ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਨੇ ਆਪਣੇ ਵਕਤ ਦੀ ਗੱਲ ਕਰਦਿਆਂ ਜਦੋਂ ਹਾਲਾਤ ਤੱਕੇ ਤੇ ਪਾਤਸ਼ਾਹ ਉਸ ਵੇਲੇ ਸਮਾਜ ਰਾਜਨੀਤਿਕ ਔਰ ਧਰਮ ਦੀ ਗੱਲ ਕਰਦਿਆਂ ਕਹਿੰਦੇ ਨੇ ਕਾਦੀ ਕੂੜ ਬੋਲ ਮਲ ਥਾਏ, ਬ੍ਰਾਹਮਣ ਨਾਵੇ ਜੀਆਂ ਕਾਏ, ਜੋਗੀ ਜੁਗਤ ਨ ਜਾਣੇ ਅੰਧ, ਤੀਨੇ ਉਜਾੜੇ ਕਾਬਾ। ਜੇ ਸਾਹਿਬ ਨੇ ਰਾਜ ਦੀ ਗੱਲ ਕੀਤੀ ਤੇ ਤਾਂ ਵੀ ਮਹਾਰਾਜ ਨੇ ਡੰਕੇ ਦੀ ਚੋਟ ਦੇ ਇਹ ਗੱਲ ਆਖੀ, ਰਾਜੇ ਸ਼ੀਂ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਭਾਉ, ਰੱਤ ਪਿੱਤ ਕੁੱਤੇ ਉਹ ਚੱਟ ਜਾਓ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ, ਤਲ ਕਾਤੀ ਰਾਜੇ ਕਸਾਈ, ਧਰਮ ਪੰਥ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ, ਹਉ ਭਾਲ ਵੇ ਕੁੰਨੀ ਹੋਈ ਅੰਧੇਰੇ, ਰਾਹ ਨਾ ਕੋਈ ਵਿੱਚ ਹਉਮੈ ਕਰ ਦੁੱਖ ਰੋਈ, ਕਹੋ ਨਾਨਕ ਕਿਨ ਬਿਦਗਤ ਹੋਈ। ਹਾਲਾਤਾਂ ਨੂੰ ਸੱਚੇ ਪਾਤਸ਼ਾਹ ਨੇ ਤੱਕਿਆ, ਧਿਆਨ ਦੇਣਾ ਹਰ ਇੱਕ ਗੱਲ ਮਹਾਰਾਜ ਨੇ ਧਰਮ ਦੇ ਨਾਲ ਜੋੜ ਮਨੁੱਖਤਾ ਦੀ ਝੋਲੀ ਵਿੱਚ ਪਾਈ ਕਿ ਮਨੁੱਖ ਨੂੰ ਇਨਸਾਨੀਅਤ ਇਹਦੀ ਜ਼ਿੰਦੀ ਰਹਿ ਜਾਏ ਔਰ ਇਹ ਇਨਸਾਨ ਬਣ ਕੇ ਦੁਨੀਆਂ ਤੇ ਜ਼ਰੂਰ ਜੀ ਸਕੇ। ਉਹਦੇ ਵਿੱਚੋਂ ਇੱਕ ਪੱਖ ਔਰਤ ਦੇ ਨਾਲ ਜੁੜਿਆ ਹੋਇਆ, ਭਾਮੰਤਰੀ ਪੱਧਰ ਦੇ ਉੱਤੇ, ਵਿਸ਼ਵ ਪੱਧਰ ਦੇ ਉੱਤੇ ਇਸ ਦਿਹਾੜੇ ਨੂੰ ਮਨਾਇਆ ਜਾਂਦਾ, ਕੋਈ ਵੂਮੈਨ ਡੇ ਕਹਿ ਲਈਏ ਜਾਂ ਮਹਿਲਾ ਦਿਵਸ ਦੇ ਤੌਰ ਤੇ ਲੋਕ ਇਸ ਨੂੰ ਮਨਾਉਂਦੇ ਆ। ਪਰ ਸੱਚ ਇਹ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਗੁਰਮੁਖੋ ਸਾਨੀ ਕੋਈ ਨਹੀਂ। ਦੁਨੀਆਂ ਦੇ ਵਿੱਚ ਜਦੋਂ ਧਾਰਮਿਕ ਤੌਰ ਤੇ ਰਸਮ ਤੇ ਰਿਵਾਜ਼ ਵੇਖਦੇ ਹਾਂ, ਮੈਂ ਬਹੁਤਾ ਪੱਖ ਦੂਜਿਆਂ ਦਾ ਨਹੀਂ, ਬਸ ਇੰਨੀ ਕੋਸ਼ਿਸ਼ ਰੱਖਣੀ ਹੈ ਵੀ ਸਿੱਖ ਧਰਮ ਦੇ ਵਿੱਚ ਮਹਾਰਾਜ ਨੇ ਇਸਤਰੀ ਨੂੰ, ਔਰਤ ਨੂੰ, ਬੱਚੀ ਨੂੰ, ਭੈਣ ਨੂੰ, ਮਾਂ ਨੂੰ, ਦਾਦੀ ਨੂੰ ਕਿੰਨਾ ਕੁ ਉੱਚਾ ਰੁਤਬਾ ਦੇ ਕੇ ਸ਼ਿੰਗਾਰੇ। ਥੋੜ੍ਹਾ ਜਿਹਾ ਦੂਸਰਾ ਪੱਖ ਨਾਲ ਲੈ ਕੇ ਚੱਲੀਏ, ਆਪਣੀ ਰੂਹਾਨੀਅਤ ਔਰ ਆਪਣਾ ਸੀਸ ਮਾਲਕ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਵਾਰ ਵਾਰ ਚੁੱਕੇ।
ਧਰਮਾਂ ਦੀ ਗੱਲ ਕਰਦੇ ਹਾਂ, ਇਤਿਹਾਸ ਦੇ ਹਵਾਲੇ ਦੇ ਕੇ, ਗ੍ਰੰਥਾਂ ਦੇ ਹਵਾਲੇ ਦੇ ਕੇ ਇਸ ਗੱਲ ਨੂੰ ਵਿਦਵਾਨ ਪੁਰਖਾਂ ਸਮਝਾਇਆ ਕਿ ਇਸੇ ਧਰਤੀ ਦੇ ਉੱਤੇ ਸਭ ਤੋਂ ਜ਼ਿਆਦਾ ਅਤਿਆਚਾਰ ਜੇ ਸ਼ੂਦਰ ਬਿਰਤੇ ਤੇ ਹੁੰਦਾ ਤੇ ਸਭ ਨਾਲੋਂ ਤਰਸਯੋਗ ਹਾਲਤ ਔਰਤ ਦੀ ਕਰ ਦਿੱਤੀ, ਜਿਹਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਵੱਡੇ ਵੱਡੇ ਉੱਚੇ ਚੰਗੇ ਸੁਚੱਜੇ ਲੋਕ ਧਾਰਮਿਕ ਪੁਰਸ਼ ਧਾਰਮਿਕ ਆਗੂ ਮਹਾਂਪੁਰਸ਼ ਜਨਮ ਲੈਂਦੇ। ਉਸ ਔਰਤ ਨੂੰ ਸਭ ਤੋਂ ਮਾੜਾ ਆਖਿਆ ਗਿਆ। ਅੱਜ ਵੀ ਬੁੱਧਿਜ਼ਮ ਨੂੰ ਏਸ਼ੀਆ ਦਾ ਚਾਨਣ ਕਹਿ ਕੇ ਸਤਕਾਰਿਆ ਜਾਂਦਾ, ਪਰ ਜਿਹੜੇ ਬੁੱਧ ਨੇ ਗ੍ਰੰਥ ਲਿਖਿਆ ਉਹਦਾ ਨਾਂ ਆ ਗੁਰਮੁਖੋ ਬੁੱਧ ਦੇ ਧੰਮਪਦ। ਬੁੱਧ ਖੁਦ ਉਹਦੇ ਵਿੱਚ ਇਸ ਗੱਲ ਦੀ ਗਵਾਹੀ ਦਿੰਦਾ। ਪਹਿਲੀ ਗੱਲ ਉਹ ਕਹਿੰਦਾ ਔਰਤ ਕਦੀ ਮੁਕਤ ਨਹੀਂ ਹੋ ਸਕਦੀ, ਤੇ ਦੂਸਰੀ ਗੱਲ ਔਰਤ ਜੋ ਹੈ ਇਹਨੂੰ ਧਰਮ ਧਾਰਨ ਕਰਨ ਦਾ ਹੱਕ ਕੋਈ ਨਹੀਂ। ਬੁੱਧ ਦੇ ਚਾਚੇ ਦੇ ਪੁੱਤਰ ਦਾ ਨਾਂ ਆ ਆਨੰਦ, ਉਹਦਾ ਚਚੇਰਾ ਭਾਈ। ਬੜੇ ਜ਼ੋਰ ਦੇ ਨਾਲ ਉਹਨੇ ਆਪਣੀ ਮਾਂ ਜਿਹੜੀ ਇਹ ਬੁੱਧ ਦੀ ਚਾਚੀ ਉਹਨੂੰ ਧਰਮ ਦੀ ਪਹੁਲ ਦਿਵਾਈ। ਜਿੱਦਣ ਉਹ ਧਰਮ ਦੇ ਵਿੱਚ ਪ੍ਰਵੇਸ਼ ਕੀਤੀ ਬੁੱਧ ਨੇ ਇੱਕ ਗੱਲ ਕਹੀ, ਕਹਿਣ ਲੱਗਾ ਆਨੰਦ ਜਿਹੜਾ ਮੇਰਾ ਧਰਮ 100-200 ਵਰੇ ਚੱਲਣਾ ਸੀ ਨਾ, ਇਹ ਮੈਨੂੰ ਲੱਗਦਾ ਹੈ 50 ਵਰੇ ਵੀ ਨਹੀਂ ਚੱਲੇਗਾ, ਕਿਉਂਕਿ ਇਹਦੇ ਵਿੱਚ ਇੱਕ ਔਰਤ ਸ਼ਾਮਲ ਹੋ ਗਈ। ਇਹ ਬੁੱਧ ਦੀ ਵਿਚਾਰ ਕੱਲੀ ਉਦੋਂ ਲਿਖਤੀ ਨਹੀਂ ਰਹਿ ਗਈ। ਧਿਆਨ ਦਿਓ, ਅੱਜ ਵੀ ਬੁੱਧ ਧਰਮ ਦੇ ਵਿੱਚ ਔਰਤ ਕਦੇ ਭਿਕਸ਼ੂ ਨਹੀਂ ਬਣ ਸਕਦੀ। ਦੂਸਰਾ ਮਤ ਇਸਲਾਮ ਦਾ ਪੜ੍ਹੀਏ, ਇਸਲਾਮ ਦੇ ਵਿੱਚ ਅੱਜ ਵੀ ਔਰਤ ਨੂੰ ਬੁਰਕਾ ਤੇ ਪਹਿਨਾ ਦਿੱਤਾ ਜਾਂਦਾ, ਪਰ ਧਿਆਨ ਦਿਓ ਧਰਮ ਧਾਰਨ ਕਰਨ ਦਾ ਹੱਕ ਅੱਜ ਵੀ ਨਹੀਂ। ਤੁਸੀਂ ਅਕਸਰ ਮੀਡੀਏ ਸੋਸ਼ਲ ਮੀਡੀਏ ਰਾਹੀਂ ਈਦ ਉਲ ਫਿਤਰ ਈਦ ਉਲ ਜ਼ੁਹਾ ਦਾ ਤਿਉਹਾਰ ਆਉਂਦਾ, ਮੁਸਲਮਾਨ ਲੋਕ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਦੇ ਆ, ਪਰ ਕਿਸੇ ਵੀ ਲਾਈਨ ਦੇ ਵਿੱਚ ਕਦੀ ਕਿਸੇ ਨੇ ਔਰਤ ਨੂੰ ਅੱਜ ਤੱਕ ਨਮਾਜ਼ ਅਦਾ ਕਰਦੇ ਨਹੀਂ ਵੇਖਿਆ ਹੋਏ। ਔਰਤ ਮਸਜਿਦ ਵਿੱਚ ਜਾ ਕੇ ਸਿਜਦਾ ਨਹੀਂ ਕਰ ਸਕਦੀ, 5 ਵਕਤ ਦੀ ਨਮਾਜ਼ ਮਸਜਿਦ ਦੇ ਵਿੱਚ ਜਾ ਕੇ ਅਦਾ ਨਹੀਂ ਕਰ ਸਕਦੀ। ਤੇ ਰਾਜਨੀਤਿਕ ਤੌਰ ਤੇ ਔਰਤ ਦਾ ਪੱਖ ਉਹਨਾਂ ਇਹ ਆਖਿਆ, ਮਰਦ 2 ਜਿਹੜੇ ਗਵਾਹੀਆਂ ਦੇਣ, ਕਿਮਾ ਕਰਨਾ ਔਰਤਾਂ 2 ਗਵਾਹੀਆਂ ਦੇਣ ਤੇ ਮਰਦ 1 ਜਣਾ ਗਵਾਹੀ ਦੇਵੇ, ਔਰਤ ਦੀ ਗਵਾਹੀ ਤਾਂ ਮੰਨੀ ਜਾਏਗੀ, ਨਹੀਂ ਤੇ ਔਰਤ ਦੀ ਸਿਰਫ ਅੱਧੀ ਗਵਾਹੀ ਮੰਨੀ ਜਾਏਗੀ, ਅੱਧੀ ਨਹੀਂ। ਤੀਸਰਾ ਮਤ, ਜਦੋਂ ਅਸੀਂ ਈਸਾਈਅਤ ਨੂੰ ਪੜ੍ਹਦੇ ਹਾਂ, ਈਸਾਈ ਮਤ ਪਾ ਕੇ ਬਾਈਬਲ ਇਸ ਗੱਲ ਨੂੰ ਦੁਹਰਾਉਂਦੀ ਹੈ, ਜਿੱਥੇ ਰੱਬ ਭੁੱਲ ਗਿਆ, ਜਿੱਥੇ ਖੁਦਾ ਭੁੱਲ ਗਿਆ, ਪਰਮਾਤਮਾ ਭੁੱਲ ਗਿਆ, ਪਰਮਾਤਮਾ ਨੇ ਗਲਤੀ ਕਰ ਦਿੱਤੀ, ਉਹਨੇ ਉੱਥੇ ਔਰਤ ਬਣਾ ਦਿੱਤੀ। ਅੱਜ ਵੀ ਉਹ ਮਤ ਇਹ ਗੱਲ ਦੁਹਰਾਉਂਦੇ ਆ ਔਰ ਕਹਿੰਦੇ ਆ। ਚੌਥਾ ਪੱਖ ਲੈ ਕੇ ਚੱਲੀਏ ਯਹੂਦੀ ਧਰਮ ਦਾ। ਯਹੂਦੀ ਧਰਮ ਦੇ ਆਪਣੇ ਧਾਰਮਿਕ ਅਸਥਾਨਾਂ ਦੇ ਵਿੱਚ ਰੋਜ਼ ਸਵੇਰੇ ਦੁਆ ਹੁੰਦੀ ਆ, ਉਸ ਦੁਆ ਵਿੱਚ ਮਰਦ ਲੋਕ ਇਹ ਦੁਆ ਕਰਦੇ ਆ, ਐ ਅੱਲਾ ਤਾਲਾ ਤੇਰਾ ਸ਼ੁਕਰੀਆ ਤੂੰ ਮੈਨੂੰ ਮਰਦ ਸਾਜਿਆ। ਪਰ ਔਰਤ ਦੁਆ ਕਰਦੀ ਆ, ਐ ਮਾਲਕ ਮੈਨੂੰ ਦੂਸਰੀ ਵਾਰ ਜਨਮ ਦੇਈ, ਪਰ ਮੈਨੂੰ ਇੱਕ ਮਰਦ ਦਾ ਜਨਮ ਦੇਈ, ਔਰਤ ਦਾ ਨਹੀਂ। ਉਹਨਾਂ ਦੇ ਧਰਮ ਵਿੱਚ ਅੱਜ ਵੀ ਇਹ ਦੁਆ ਹੈ। ਪੰਜਵਾਂ ਮਤ, ਜਦੋਂ ਪੜ੍ਹਦੇ ਅਸੀਂ ਯੋਗ ਮਤ ਨੂੰ, ਮਛੰਦਰ ਨਾਥ ਦਾ ਚੇਲਾ ਹੈ ਗੋਰਖ ਨਾਥ। ਗੋਰਖ ਨੇ ਤਕਰੀਬਨ 800 ਪੰਨੇ ਦਾ ਇੱਕ ਗ੍ਰੰਥ ਲਿਖਿਆ ਗੁਰਮੁਖੋ, ਯੋਗ ਕਲਪੱਤਰ ਹੈ, ਦੁਰਲੱਭ ਪਰ ਮਿਲ ਜਾਂਦਾ ਹੈ ਪੁਰਾਣੀਆਂ ਲਾਇਬ੍ਰੇਰੀਆਂ ਵਿੱਚੋਂ। ਉਹਦੇ 63 ਸਫ਼ੇ ਦੇ ਉੱਤੇ ਗ੍ਰਿਸਤ ਦੀ ਗੱਲ ਕਰਦੇ ਆ ਜੋਗੀ ਗੋਰਖ ਨਾਥ ਲਿਖਦਾ, ਦਾਮ ਤਾਟ ਬਾਗਣ ਲੈ ਆਇਆ, ਮਾਂ ਕਹੇ ਮੇਰਾ ਪੂਤ ਬੀਆ ਗਿਆ,
ਗੀਲੀ ਲੱਕੜੀ ਕੋ ਭੁਣ ਲਾਇਆ, ਤਿੰਨ ਡਾਲ ਮੂਲ ਸਣ ਖਾਇਆ। ਉਹ ਕਹਿੰਦਾ ਥੋੜੇ ਜਿਹੇ ਪੈਸੇ ਖਰਚ ਕੇ ਕਿਸੇ ਨੇ ਆਪਣੇ ਘਰ ਦੇ ਵਿੱਚ ਬੱਚੀ ਨੂੰ ਵਿਆਹ ਕੇ ਲਿਆਂਦਾ, ਅਸਲ ਵਿੱਚ ਉਹ ਬੱਚੀ ਨਹੀਂ, ਉਹ ਬਗਿਆੜਨ ਹੈ। ਇਹ ਗੋਰਖ ਕਹਿਣ ਡਿਆ। ਮਾਂ ਕਹੇ ਮੇਰਾ ਪੂਤ ਵੀ ਆਇਆ, ਮਾਂ ਕਹਿੰਦੀ ਇਹ ਪੁੱਤ ਵਿਆਹਿਆ ਗਿਆ, ਗੀਲੀ ਲੱਕੜੀ ਕੋ ਭੁਣ ਲਾਇਆ। ਕਹਿੰਦਾ ਜੇ ਤੇ ਏਦਾਂ ਜਿਵੇਂ ਗਿੱਲੀ ਲੱਕੜ ਨੂੰ ਭੁਣ ਲੱਗ ਜਾਏ, ਤਿੰਨ ਡਾਲ ਮੂਲ ਸਣ ਖਾਇਆ, ਬੰਦੇ ਰੂਪੀ ਰੁੱਖ ਜਿਹੜਾ ਉਹ ਬਿਲਕੁਲ ਮੁੱਕ ਜਾਏਗਾ ਜੇ ਉਹਦੇ ਜੀਵਨ ਵਿੱਚ ਕੋਈ ਔਰਤ ਆ ਜਾਂਦੀ ਹੈ। ਇਹ ਗੋਰਖ ਲਿਖਦਾ। ਜੈਨ ਮਤ ਪੜ੍ਹੀਏ, 22 ਤੀਰਥੰਕਰਾਂ ਦੇ ਵਿੱਚੋਂ ਸਭ ਤੋਂ ਵੱਡਾ ਤੀਰਥੰਕਰ ਹੈ ਦਿਗੰਬਰ ਜੈਨ। ਦਿਗੰਬਰ ਜੈਨ ਸਾਰੀ ਜ਼ਿੰਦਗੀ ਔਰਤ ਦੇ ਪ੍ਰਤੀ ਉਹਨੇ ਨਫ਼ਰਤ ਦੇ ਬੋਲ ਵਰਤੇ। ਉਹ ਕਹਿੰਦਾ ਨਦੀ ਦੇ ਵਿੱਚ ਔਰਤ ਡੁੱਬਦੀ ਵੀ ਹੋਵੇ, ਜੈਨੀ ਨੂੰ ਹੱਕ ਨਹੀਂ ਕਿ ਕਿਸੇ ਡੁੱਬਦੀ ਹੋਈ ਬੱਚੀ, ਅਬਲਾ ਭੈਣ, ਆਪਣੀ ਪੁੱਤਰੀ, ਆਪਣੀ ਮਾਂ ਤੱਕ ਨੂੰ ਵੀ ਡੁੱਬਦੀ ਹੋਈ ਨੂੰ ਬਾਂਹ ਫੜ ਕੇ ਬਚਾ ਲੈ। ਦਿਗੰਬਰ ਜੈਨ ਇਹ ਬੋਲ ਲਿਖਦਾ। ਇੱਕ ਨਹੀਂ, ਕੋਈ ਵੀ ਐਸਾ ਧਰਮ ਮਾਫ ਕਰੇ ਉਹ ਨਹੀਂ ਮਿਲਿਆ, ਕਿਉਂਕਿ ਵਕਤ ਮਿਲਦਾ ਕਾਲਜਾਂ ਦੇ ਵਿੱਚ ਵਿਦਿਆ ਲੈਂਦਿਆਂ, ਕੋਸ਼ਿਸ਼ ਹੁੰਦੀ ਉਸਤਾਦ ਜੀਆਂ ਦੀ ਹਰ ਇੱਕ ਧਰਮ ਨੂੰ ਪੜ੍ਹਾਇਆ ਜਾਏ। ਪਰ ਜਦੋਂ ਹਾਂ ਬਹੁਤ ਖੂਬੀਆਂ ਵੀ ਆ ਬਾਕੀ ਧਰਮਾਂ 'ਚ, ਪਰ ਜਦੋਂ ਇਸ ਪੱਖ ਤੋਂ ਧਰਮ ਨੂੰ ਤੱਕੀਦਾ, ਸੱਚਮੁੱਚ ਅੱਖੀਆਂ 'ਚ ਹੰਝੂ ਡਿੱਗਦੇ ਆ। ਅੱਜ ਵੀ ਮੰਦਰ ਦੇ ਵਿੱਚ ਧਿਆਨ ਦਿਓ, ਰਮਾਇਣ ਦਾ ਪਾਠ ਹੁੰਦਾ। ਇੱਕ ਰਮਾਇਣ ਆ ਜਿਹਨੂੰ ਮਹਾਰਿਸ਼ੀ ਸ਼੍ਰੀ ਵਾਲਮੀਕ ਨੇ ਲਿਖਿਆ। ਸਿਰਫ ਉਹ ਸ਼ੂਦਰ ਹੋਣ ਕਰਕੇ ਉਹਦੀ ਰਮਾਇਣ ਮੰਦਰ ਦੇ ਵਿੱਚ ਪ੍ਰਚਲਿਤ ਨਹੀਂ। ਉਹਦੇ ਤੋਂ 2300 ਸਾਲ ਬਾਅਦ ਗਵਾਲੀਅਰ ਦਾ ਰਹਿਣ ਵਾਲਾ, ਰਮਾਇਣ ਰਾਮਚਰਿਤ ਮਾਨਸ ਦਾ ਕਰਤਾ ਤੁਲਸੀਦਾਸ ਜੀ ਨੇ ਰਮਾਇਣ ਲਿਖੀ, ਜਿਹਨੂੰ ਧਾਰਮਿਕ ਗ੍ਰੰਥ ਲਿਖਣ ਦਾ ਅਧਿਕਾਰ ਦਿੱਤਾ ਲੋਕਾਂ। ਉਹਦੀ ਜ਼ੁਬਾਨ ਕਹਿੰਦੀ ਆ ਢੋਰ ਗਵਾਰ ਸ਼ੂਦਰ ਪਸ਼ੂ ਨਾਰੀ ਇਹ ਸਭ ਤਾੜਨ ਕੇ ਅਧਿਕਾਰ। ਇੱਕ ਬੰਦਾ ਉਹ ਹੋਵੇ ਜਿਹੜਾ ਧਾਰਮਿਕ ਗ੍ਰੰਥ ਲਿਖਣ ਦੀ ਉਪਾਧੀ ਰੱਖਦਾ ਹੋਵੇ, ਪਰ ਉਹ ਪਸ਼ੂ ਦੇ ਨਾਲ, ਕਮਲੇ ਦੇ ਨਾਲ, ਮੂਰਖ ਦੇ ਨਾਲ ਆਪਣੀ ਬੱਚੀ ਭੈਣ ਜਾਂ ਮਾਂ ਨੂੰ ਤੁਲਨਾ ਦਿੰਦਾ ਹੋਵੇ, ਉਹਨੂੰ ਕੋਈ ਧਾਰਮਿਕ ਪੁਰਸ਼ ਕਿੱਥੋਂ ਆਖੇ। ਬਿਲਕੁਲ ਇਸੇ ਤਰ੍ਹਾਂ ਬੜਿਆਂ ਧਰਮਾਂ ਨੇ ਰੱਜ ਕੇ ਜੋ ਕਿਸੇ ਦੀ ਜ਼ਬਾਨੋਂ ਆਇਆ ਉਹਨੇ ਔਰਤ ਲਈ ਬੋਲ ਲਿਖੇ। ਪਹਿਲੀ ਵਾਰ 1469 ਈਸਵੀ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰੇ, ਨਿਰੰਕਾਰ ਦੇ ਸਰੂਪ ਨੇ ਬਾਬੇ ਨਾਨਕ ਰੂਪ ਦੇ ਵਿੱਚ ਇਸ ਦੁਨੀਆਂ ਦੇ ਵਿੱਚ ਜਨਮ ਲਿਆ ਤੇ ਵਰਲਡ ਵਾਈਡ ਸਮੁੱਚੀ ਦੁਨੀਆਂ ਤੇ ਇਹ ਪਹਿਲਾ ਨਾਰਾ ਬਾਬੇ ਨਾਨਕ ਦਾ ਸੀ, ਜਿਹੜੇ ਅਸੀਂ ਬੋਲ ਆਸਾ ਕੀ ਵਾਰ ਵਿੱਚ ਪੜ੍ਹਦੇ ਹਾਂ, ਜਿੱਥੇ ਮਹਾਰਾਜ ਕਹਿੰਦੇ ਨੇ ਭੰਡ ਮੂਆ ਭੰਡ ਭਾਲੀਐ ਭੰਡ ਹੋਵੇ ਬੰਧਾਨ, ਸੋ ਕਿਉਂ ਮੰਦਾ ਆਖੀਐ ਜਿੱਤ ਜੰਮੇ ਰਾਜਾ। ਕੌਣ ਹੈ ਜਿਹੜਾ ਔਰਤ ਨੂੰ ਮਾੜਾ ਕਹਿ ਰਿਹਾ, ਜਿਹਦੀ ਕੁੱਖੋਂ ਦੇ ਵਿੱਚ ਰਿਸ਼ੀਆਂ ਮੁਨੀਆਂ ਪੀਰ ਪੈਗੰਬਰਾਂ ਸ਼ੇਖ ਮਸਾਇਕ ਔਲੀਏ ਨਬੀ ਅਵਤਾਰ ਗੌਸ ਕੁਤਬ ਅਵਤਾਰੀ ਰਹਿਬਰਾਂ ਨੇ ਜਨਮ ਲਿਆ ਹੋਵੇ, ਭਲੇ ਉਹ ਮਾੜੀ ਕਿਹੜੀ। ਇੱਕ ਪੱਖ ਹੈ ਦੂਜੇ ਧਰਮਾਂ ਦਾ, ਪਰ ਗੁਰੂ ਨਾਨਕ ਸਾਹਿਬ ਦੇ ਧਰਮ ਦੇ ਮੈਂ 5-7 ਨਿੱਕੀਆਂ ਨਿੱਕੀਆਂ ਸਾਖੀਆਂ ਕਹਿ ਫਿਰ ਵਿਚਾਰ ਦੇ ਪੱਖ ਤੇ ਆਵਾਂ। ਅਸੀਂ ਅੱਜ ਜਿਸ ਮੌਜੂਦਾ ਹਾਲਤ ਵਿੱਚ ਵਿਚਰ ਰਹੇ ਹਾਂ, ਕੀ ਬਾਬੇ ਨਾਨਕ ਦੀ ਦਿੱਤੀ ਸਿੱਖਿਆ ਸਾਡੇ ਕੋਲ ਹੈ? ਸੱਚਮੁੱਚ ਜੋ ਉਹਦੇ ਹਿਰਦੇ ਦਾ ਸੁਪਨਾ ਸੀ, ਜੋ ਰੱਬੀ ਬਾਣੀ 'ਚ ਮਾਲਕ ਨੇ ਲਿਖਿਆ ਕਿ ਅੱਜ ਅਸੀਂ ਉਸ ਪਾਈਆਂ ਹੋਈਆਂ ਸੁਨਹਿਰੀ ਪੈੜਾਂ ਸੰਦਲੀ ਪੈੜਾਂ ਦੇ ਧਾਰਨੀ ਹਾਂ ਜਾਂ ਨਹੀਂ? ਧੰਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਗੁਰਮੁਖੋ ਤਲਵੰਡੀ ਦੀ ਧਰਤੀ ਤੇ। ਅੰਮ੍ਰਿਤ ਵੇਲਾ ਜਿਸ ਮਹਾਨ ਔਰਤ ਨੇ
ਦਾਈ ਦੀ ਸੇਵਾ ਨਿਭਾਈ, ਉਹ ਨਿਵਾਜੀ ਗਈ ਬਾਬੇ ਨਾਨਕ ਦੇ ਘਰੋਂ। ਇਤਿਹਾਸ 'ਚ ਇੱਕੋ ਹੀ ਦਾਈ ਆ ਜੀ ਜਿਹਦਾ ਨਾਂ ਲਿਖਿਆ ਗਿਆ ਦਾਈ ਦੌਲਤ। ਸਿੱਖਇਜ਼ਮ ਦੇ ਅੰਦਰ ਕਿਸੇ ਧਰਮ ਦੇ ਪੈਗੰਬਰ, ਕਿਉਂਕਿ ਜਨਮ ਤੇ ਸਭ ਨੇ ਮਾਂ ਦੀ ਕੁੱਖੋਂ ਲਿਆ, ਪਰ ਕਿਸੇ ਦਾ ਜ਼ਿਕਰ ਨਹੀਂ ਆਇਆ। ਇੱਥੇ ਜ਼ਿਕਰ ਆਉਣਾ ਜਿੱਦਣ ਦੌਲਤਾਂ ਨੇ ਪਹਿਲੀ ਵਾਰ ਆਪਣੇ ਹੱਥਾਂ ਨਾਲ ਬਾਬੇ ਨਾਨਕ ਦੇ ਤਨ ਨੂੰ ਛੂਹਿਆ, ਸਤਿਗੁਰੂ ਦਾ ਪ੍ਰਕਾਸ਼ ਹੋਇਆ। ਇੱਕਦਮ ਹੈਰਾਨ ਹੋਈ ਵੀ ਬਹੁਤ ਬਾਲਕ ਜਨਮੇ ਇਸ ਸਿਸ ਮਾਹੀ, ਮੈਂ ਬਹੁਤ ਬੱਚਿਆਂ ਨੂੰ ਇਹਨਾਂ ਹੱਥਾਂ ਨਾਲ ਜਨਮ ਦੀ ਪ੍ਰਕਿਰਿਆ ਦੇ ਵਿੱਚ ਲਿਆਂਦਾ, ਪਰ ਹਰ ਇੱਕ ਬੱਚੇ ਨੇ ਰੋ ਕੇ ਜਨਮ ਲਿਆ। ਆ ਦੁਨੀਆਂ ਦਾ ਪਹਿਲਾ ਬੱਚਾ ਜਿਹੜਾ ਮੈਨੂੰ ਮੁਸਕਰਾ ਕੇ ਮਿਲਿਆ। ਜਨਮ ਵੇਲੇ ਸਤਿਗੁਰੂ ਦਾ ਮੁਸਕਰਾਉਣਾ, ਖੈਰ ਉਹਨੇ ਸਮੁੱਚੀ ਸੇਵਾ ਨਿਭਾਈ। ਸਤਿਗੁਰੂ ਨੂੰ ਇਸ਼ਨਾਨ ਕਰਾ, ਬਸਤਰਾਂ ਵਿੱਚ ਵਲੇਟ, ਮਾਂ ਤ੍ਰਿਪਤਾ ਦੇ ਨਾਲ ਪਾ ਦਿੱਤਾ, ਦਰਵਾਜ਼ਾ ਖੋਲ, ਆਵਾਜ਼ ਦਿੱਤੀ, ਮੈਂ ਤਾਂ ਕਲਿਆਣ ਦਾਸ, ਵਧਾਈ ਹੋਵੇ ਤੇਰੇ ਘਰ ਦੇ ਵਿੱਚ ਪੁੱਤ ਨੇ ਜਨਮ ਲਏ। ਬਾਬੇ ਮਹਿਤਾ ਕਲਿਆਣ ਦਾਸ ਨੇ, ਮਹਿਤਾ ਅੱਖਰੀ ਅਰਥ ਜਿਹੜਾ ਮਹਿਤਾ ਦਾ ਉਹ ਹੈ ਗੁਰਮੁਖੋ ਪਟਵਾਰੀ, ਪੂਰਾ ਨਾਂ ਹਜ਼ੂਰ ਦੇ ਪਿਤਾ ਜੀ ਦਾ ਬਾਬਾ ਕਲਿਆਣ ਦਾਸ। ਆਪਾਂ ਅਕਸਰ ਮਹਿਤਾ ਕਾਲੂ ਜਾਂ ਮਹਿਤਾ ਕਲਿਆਣ ਦਾਸ ਕਹਿੰਦੇ। ਉਹਨੇ ਆਵਾਜ਼ ਦਿੱਤੀ, ਮਹਿਤਾ ਵਧਾਈਆਂ, ਪੁੱਤ ਨੇ ਜਨਮ ਲਿਆ। ਇਤਿਹਾਸ ਕਹਿੰਦਾ ਵੀ ਪੁੱਤਰ ਦਾ ਜਦੋਂ ਜਨਮ ਸੁਣਿਆ, ਕਿਉਂਕਿ ਇੱਕ ਰਿਹਾ ਸੀ ਆ ਘਰ ਦੇ ਵਿੱਚ ਔਲਾਦ ਦਾ ਜਨਮਣਾ, ਕੁੱਲ ਅੱਗੇ ਚੱਲਦੀ ਆ ਤੇ ਮਾਂ ਬਾਪ ਖੁਸ਼ ਹੁੰਦੇ ਆ, ਚਾਹੇ ਉਹ ਪੁੱਤਰੀ ਹੋਵੇ ਤੇ ਚਾਹੇ ਪੁੱਤਰ ਹੋਵੇ। ਮਹਾਰਾਜ ਜੀ ਦੇ ਜਨਮ ਦੀ ਗੱਲ ਸੁਣੀ, ਬਾਪੂ ਨੇ ਇੱਕ ਥਾਲ ਧਨ ਦਾ ਭਰਿਆ, ਆਖਿਆ ਲੈ ਦੌਲਤਾਂ ਚੁੰਨੀ ਦਾ ਪੱਲਾ ਕਰ। ਉਹਦੀਆਂ ਅੱਖੀਆਂ ਭਰੀਆਂ, ਕਹਿਣ ਲੱਗੀ ਰਹਿਣ ਦੇਵੇ ਮੈਂ ਤਿਆ, ਐਸ ਦੌਲਤ ਦੀ ਲੋੜ ਨਹੀਂ। ਤੇ ਬਾਬਾ ਜੀ ਕਹਿੰਦੇ ਆ ਜੇ ਇੰਨੀ ਦੌਲਤ ਘੱਟ ਲੱਗਦੀ ਆ ਮੈਂ ਹੋਰ ਲਿਆ ਦਿਆਂ। ਆਖਿਆ ਨਹੀਂ, ਮਾਪਿਆਂ ਨੇ ਨਾਂ ਤੇ ਦੌਲਤਾਂ ਰੱਖਿਆ ਪਰ ਸਾਰੀ ਜ਼ਿੰਦਗੀ ਗਰੀਬੀ ਦਾਹ ਵਿੱਚ ਲੰਘ ਗਈ। ਅੱਜ ਤੇਰੇ ਪੁੱਤ ਦੇ ਦੀਦਾਰ ਕਰਕੇ ਪਤਾ ਲੱਗਾ ਦੁਨੀਆਂ 'ਚ ਸੱਚੀ ਦੌਲਤ ਕਿਹਨੂੰ ਕਹਿੰਦੇ। ਪਹਿਲੀ ਔਰਤ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚੋਂ ਨਿਵਾਜੀ ਗਈ ਤੇ ਦਾਈ ਦੌਲਤ। ਦੂਜੀ ਦਾ ਇਤਿਹਾਸ 'ਚ ਜ਼ਿਕਰ ਆਉਂਦਾ ਹੈ ਦਾਸੀ ਤੁਲਸਾ, ਜਿਹੜੀ ਮਹਾਰਾਜ ਜੀ ਦੇ ਘਰ ਮਾਂ ਤ੍ਰਿਪਤਾ ਜੀ ਦੀ ਸੇਵਾ ਲਈ ਤਤਪਰ ਰਹਿੰਦੀ ਤੇ ਘਰ ਦਾ ਕੰਮ ਕਾਰ ਕਰਾਉਂਦੀ। ਦਾਸੀ ਤੁਲਸਾ ਇੱਕ ਦਿਨ ਮਾਂ ਤ੍ਰਿਪਤਾ ਜੀ ਪ੍ਰਸ਼ਾਦਾ ਪਕਾਉਂਦਿਆਂ ਆਵਾਜ਼ ਦਿੱਤੀ, ਤੁਲਸਾ ਨਾਨਕ ਨੂੰ ਠਾਕ ਪ੍ਰਸ਼ਾਦਾ ਛਕ ਲੈ। ਦਿਨ ਦਾ ਦੁਪਹਿਰਾ ਤੇ ਮਹਾਰਾਜ ਰੁੱਖ ਦੇ ਥੱਲੇ ਮੰਜੇ ਉੱਪਰ ਬਸਤਰ ਓੜ ਕੇ ਸੁੱਤੇ ਪਏ ਆ। ਜਦੋਂ ਕੋਲ ਗਈ ਦਾਸੀ ਤੁਲਸਾ, ਮਨ 'ਚ ਆਇਆ ਕੀ ਕਹਿ ਕੇ ਆਵਾਜ਼ ਮਾਰ, ਬਾਹੋਂ ਫੜ ਕੇ ਹਿਲਾਵਾਂ, ਕੋਲ ਜਾ ਕੇ ਆਵਾਜ਼ ਦਵਾਂ। ਫਿਰ ਕਹਿੰਦੇ ਇਤਿਹਾਸ ਦੇ ਬੋਲ ਆ, ਉਹਦੇ ਮਨ ਵਿੱਚ ਕੋਈ ਪੂਰਬਲਾ ਕਰਮ ਜਾਗਿਆ, ਆਪਣਾ ਮਸਤਕ ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਛੁਆ ਕੇ ਕਹਿੰਦੀ ਆ ਉੱਠੋ ਪ੍ਰਸ਼ਾਦਾ ਛਕੋ। ਪਰ ਜਦੋਂ ਚਰਨਾਂ ਦੀ ਸ਼ੋਅ ਮਿਲੀ ਉਹਨੇ ਉੱਚੀ ਆਵਾਜ਼ ਵਿੱਚ ਕਿਹਾ, ਮਾਂ ਤੇਰਾ ਨਾਨਕ ਨਾਨਕ ਨਹੀਂ। ਇੱਕਦਮ ਮਾਂ ਤ੍ਰਿਪਤਾ ਜੀ ਆਏ, ਪੁੱਤ ਨੂੰ ਠਾਲ ਕੇ ਕਹਿੰਦੇ ਆ ਮੇਰੇ ਬੱਚਿਆ, ਅੱਗੇ ਤੇ ਕੱਲਾ ਲੋਕੀ ਮਜ਼ਾਕ ਕਰਦੇ ਸੀ, ਹੁਣ ਤੇ ਘਰ ਦੀਆਂ ਦਾਸੀਆਂ ਵੀ ਮਜ਼ਾਕ ਕਰਦੀਆਂ। ਪਾਤਸ਼ਾਹ ਕਹਿੰਦੇ ਆ ਨਹੀਂ ਮਾਂ, ਅਸਲ ਦੇ ਵਿੱਚ ਇਹ ਮਜ਼ਾਕ ਨਹੀਂ ਕਰਦੀ, ਦੁਨੀਆਂ ਦੀ ਨਜ਼ਰ 'ਚ ਭਾਵੇਂ ਝੱਲੀ ਹੋਵੇ ਪਰ ਅਕਾਲ ਦੀ ਨਜ਼ਰ ਵਿੱਚ ਅੱਜ ਤੋਂ ਬਾਅਦ ਇਹ ਸੁਵੱਲੀ ਹੋਵੇ। ਤੀਜਾ ਪੱਖ, ਕੈਸੀ ਉਮਰ ਹੋਏਗੀ ਨਾ ਜਿੱਦਣ ਮਹਾਰਾਜ ਨੂੰ ਬਾਬੇ ਕਲਿਆਣ ਦਾਸ ਨੇ ਰੁਪਈਏ 20 ਦੇ ਕੇ ਭੇਜਿਆ ਜਾਂ ਸੱਚਾ ਸੌਦਾ ਕਰਕੇ ਲਿਆ। ਚੂੜ ਦਾਣੇ ਦੀ ਧਰਤੀ ਤੇ ਜੋ ਘਟਨਾ ਕਰਮ ਵਾਪਰਦਾ ਆਪਾਂ ਸਾਰੇ ਜਾਣਦੇ ਹਾਂ। ਵਾਪਸ ਆਏ, ਬਾਪੂ ਦੀਆਂ ਚਪੇੜਾਂ ਖਾਣੀਆਂ ਪਈਆਂ, ਕਿੱਡਾ ਕੁ ਵੱਡਾ ਜਿਗਰਾ ਹੋਏਗਾ ਜਾ ਕੇ ਬਾਪੂ ਦੀ ਬਾਂਹ ਫੜ ਲਈ ਸਤਿਕਾਰਯੋਗ ਬੇਬੇ ਨਾਨਕੀ ਨੇ।
ਆਖਿਆ ਨਾ ਬਾਪੂ ਅੱਜ ਮਾਰ ਲਿਆ ਅੱਜ ਤੋਂ ਬਾਅਦ ਨਹੀਂ। ਇਤਿਹਾਸ ਪੜ੍ਹੀਏ ਕਵੀ ਸੰਤੋਖ ਸਿੰਘ ਕਹਿੰਦੇ ਆ ਭੈਣ ਦੀਆਂ ਅੱਖਾਂ ਅੱਥਰੂਆਂ ਦੇ ਨਾਲ ਭਰੀਆਂ ਤ੍ਰਿਪ ਤ੍ਰਿਪ ਅੱਥਰੂ ਡਿੱਗੇ ਬਾਪੂ ਤੂੰ ਬਹੁਤ ਵੱਡੀ ਭੁੱਲ ਕੀਤੀ ਮੇਰੇ ਵੀਰ ਨੂੰ ਕਿਉਂ ਮਾਰਿਆ। ਆਖਿਆ ਇਹਦੀ ਗਲਤੀ ਕਹਿਣ ਲੱਗੇ ਇਹਦੀ ਗਲਤੀ ਨਹੀਂ ਤੂੰ ਦੁਨੀਆਂ ਵਿੱਚ ਇਹਨੂੰ ਕੁਝ ਵੀ ਜਾਣੇ ਪਰ ਮੇਰਾ ਨਾਨਕ ਜਿਹੜਾ ਇਹ ਮੇਰਾ ਵੀਰ ਨਹੀਂ ਇਹ ਮੇਰਾ ਪੀਰ ਹੈ। ਯਾਦ ਰੱਖਿਓ ਬੇਬੇ ਨਾਨਕੀ ਨੇ ਤਾਂ ਉਮਰ ਆਪਣੇ ਵੀਰ ਦੇ ਚਰਨਾਂ ਚੋਂ ਕਦੇ ਕੁਝ ਨਹੀਂ ਮੰਗਿਆ। ਉਹਨਾਂ ਘਰੇ ਔਲਾਦ ਨਹੀਂ ਸੀ ਜੀ ਪਰ ਕਿਤੇ ਵੀ ਉਹਨੇ ਜ਼ੁਬਾਨੋਂ ਕਿਹਾ ਹੋਵੇ ਵੀ ਤੂੰ ਪੀਰ ਆ ਦੀਨ ਦੁਨੀਆਂ ਦਾ ਪਾਤਸ਼ਾਹ ਆ ਸਾਰੀ ਦੁਨੀਆਂ ਨੂੰ ਨਿਵਾਜਣ ਵਾਲਿਆ ਮੇਰੀ ਭੁੱਖ ਹਰੀ ਹੋ ਜਾਏ ਕੋਈ ਅਰਦਾਸ ਜੋ ਮੰਗਿਆ ਮੈਂ ਇਤਿਹਾਸ ਦੇ ਬੋਲ ਬਾਅਦ ਚ ਰੱਖਾਂਗਾ ਪਰ ਨਾਲ ਇੱਕ ਬੇਨਤੀ ਕਰਨੀ ਚਾਹਵਾਂ ਸਾਰੇ ਇਤਿਹਾਸ ਨੂੰ ਮਾਣਿਓ ਪਰ ਮੈਂ ਖਾਸ ਕਰਕੇ ਆਪਣੀਆਂ ਮਾਤਾਵਾਂ ਬੱਚੀਆਂ ਭੈਣਾਂ ਨੂੰ ਅਰਜ਼ ਕਰਨਾ ਚਾਹੁੰਦਾ 2 ਅਪ੍ਰੈਲ ਨੂੰ ਬੇਬੇ ਨਾਨਕੀ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਗੁਰਮੁਖੋ ਐਸਾ ਸਾਥ ਦਿਓ ਕਿ ਇਹ ਦਿਹਾੜੇ ਅਸੀਂ ਸੱਚਮੁੱਚ ਇੰਨੀ ਕੁ ਉੱਚੀ ਪੱਧਰ ਤੇ ਮਨਾ ਸਕੀਏ ਕਿਉਂਕਿ ਅੱਜ ਸਿੱਖ ਧਰਮ ਦਾ ਦੁਨੀਆਂ 'ਚ ਥਾਂ ਹੈ ਸਿਰਫ ਇਸ ਕਰਕੇ ਪਹਿਲੀ ਵਾਰ ਸਿੱਖ ਧਰਮ ਨੂੰ ਧਾਰਨ ਕੀਤਾ ਤੇ ਸਤਿਕਾਰਯੋਗ ਬੇਬੇ ਨਾਨਕੀ ਪਹਿਲੀ ਵਾਰ ਕਹੀਏ ਨਾ ਵੀ ਸਿੱਖ ਕੌਣ ਆ ਅੱਗੇ ਬੂਟਾ ਕਿੱਥੋਂ ਚੱਲਿਆ ਬਾਬੇ ਨਾਨਕ ਨੇ ਤੇ ਬੂਟਾ ਲਾਇਆ ਆ ਬੇਬੇ ਨਾਨਕੀ ਆ ਜਿਹਨੇ ਉਸ ਧਰਮ ਨੂੰ ਧਾਰਨ ਕੀਤਾ ਸਿੱਖ ਧਰਮ ਨੂੰ ਧਾਰਨ ਕਰਨ ਵਾਲੀ ਪਹਿਲੀ ਔਰਤ ਆ। ਦੁਨੀਆਂ ਦੇ ਧਰਮ ਕਹਿੰਦੇ ਆ ਜੇ ਔਰਤ ਨੇ ਧਰਮ ਧਾਰਨ ਕਰ ਲਿਆ ਸਾਡਾ ਧਰਮ ਚੱਲਣਾ ਨਹੀਂ ਪਰ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਭੈਣ ਆਪਣੀ ਨੂੰ ਨਿਵਾਜਿਆ ਭੈਣ ਨੂੰ ਹੀ ਇਹ ਦਾਤ ਦਿੱਤੀ। ਸਮਾਂ ਚਾਲੇ ਚੱਲਦਾ ਭੈਣ ਨੇ ਇੰਨੀ ਵਧੀਆ ਜ਼ਿੰਮੇਵਾਰੀ ਨਿਭਾਈ ਸੁਲਤਾਨਪੁਰ ਲੋਧੀ ਦੀ ਧਰਤੀ। ਸਿਰਫ ਇਸ ਗੱਲ ਨੂੰ ਦ੍ਰਿੜ ਰੱਖਿਓ ਔਰਤ ਦਾ ਸਿੱਖਇਜ਼ਮ ਦੇ ਵਿੱਚ ਯੋਗ ਅਸਥਾਨ। ਭੈਣ ਨੇ ਵੀਰ ਦਾ ਭਰਾ ਦਾ ਰਿਸ਼ਤਾ ਕਰਵਾਇਆ ਵਿਆਹ ਹੋ ਗਿਆ ਸਾਰੇ ਵਿਆਹ ਤੇ ਨਿਵਾਜੇ ਗਏ। ਅੱਜ ਵੇਖੋ ਕੀਰਤਨ ਹੁੰਦਾ ਨਾ ਗੁਰਦੁਆਰੇ ਪੂਰੀ ਦੁਨੀਆਂ ਦੇ ਵਿੱਚ ਗੁਰਦੁਆਰਿਆਂ 'ਚ ਜਿਹੜਾ ਕੀਰਤਨ ਹੁੰਦਾ ਹੈ ਗੁਰਮੁਖੋ ਇਸ ਕੀਰਤਨ ਦੀ ਜਨਮਦਾਤਾ ਕਹਿ ਲਈਏ ਤਾਂ ਵੀ ਬੇਬੇ ਨਾਨਕੀ ਹੈ। ਕਾਰਨ ਜਦੋਂ ਸਾਰੇ ਵਿਆਹ ਤੋਂ ਬਾਅਦ ਨਿਵਾਜੇ ਗਏ ਨਾ ਇੱਕ ਸਾਥੀ ਰਹਿ ਗਿਆ ਮਹਾਰਾਜ ਦਾ ਭਾਈ ਮਰਦਾਨਾ ਹੱਥ ਜੋੜੇ ਪਾਤਸ਼ਾਹ ਕਿਸੇ ਨੂੰ ਕੱਪੜੇ ਕਿਸੇ ਨੂੰ ਧਨ ਕਿਸੇ ਨੂੰ ਅਨਾਜ ਬੜਾ ਕੁਝ ਦੇ ਦੇ ਨਿਵਾਜਿਆ ਪਾਤਸ਼ਾਹ ਮੈਂ ਵੀ ਤੇ ਮਿਰਾਸੀ ਡੂਮਿਆਂ ਦਾਤਿਆ ਤੇਰੇ ਘਰ ਦਾ ਮੇਰੀ ਝੋਲੀ ਨਹੀਂ ਭਰੀ। ਸਤਿਗੁਰੂ ਕਹਿੰਦੇ ਆ ਮਰਦਾਨਿਆਂ ਜਿਹੜੀ ਦਾਤ ਮੈਂ ਤੇਰੇ ਲਈ ਸਾਂਭ ਕੇ ਰੱਖੀ ਉਹ ਮੈਂ ਕਿਸੇ ਨੂੰ ਨਹੀਂ ਦਿੱਤੀ ਐਸੀ ਦਾਤ ਕਿਹੜੀ। ਕਹਿੰਦੇ ਜਾ ਬੇਬੇ ਜੀ ਕੋਲ ਜਾ ਉਹਨਾਂ ਕੋਲ ਪੈਸੇ ਲੈ ਤੇ ਸਤਲੁਜ ਦਰਿਆ ਦੇ ਕੰਢੇ ਉੱਤੇ ਪਿੰਡ ਵਸਿਆ ਹੋਇਆ ਭਰੋ ਆਣਾ ਮਖੂ ਤੇ ਲੋਹੀਆਂ ਦੇ ਵਿਚਾਲੇ ਪਿੰਡ ਆ ਜੀ। ਕਹਿੰਦੇ ਨੇ ਉੱਥੇ ਇੱਕ ਤਰਖਾਣ ਬੈਠਾ ਜਿਹਦਾ ਨਾਂ ਹੈ ਫਿਰੰਦਾ ਜਾ ਉਹਦੇ ਕੋਲੋਂ ਰਬਾਬ ਲੈ ਕੇ ਪੈਸੇ ਦਿੱਤੇ ਭੈਣ ਨੇ ਤੇ ਜਦੋਂ ਪੈਸੇ ਦਿੱਤੇ ਭਾਈ ਮਰਦਾਨੇ ਨੂੰ ਤੇ ਭੈਣ ਨੇ ਇੱਕ ਗੱਲ ਆਖੀ ਮਹਾਰਾਜ ਸਾਰੀਆਂ ਰਹਿਮਤਾਂ ਦੇ ਦਾਤਾ ਤੇ ਤੁਸੀਂ ਹੋ ਪਰ ਪੈਸੇ ਮੇਰੇ ਲਈ ਮੇਰੇ ਵੱਲ ਇਹ ਸੇਵਾ ਕਿਉਂ 16 ਰੁਪਈਆਂ ਦੀ ਰਬਾਬ ਆਈ ਇਸ ਮੇਰੀ ਕਿਉਂ ਸੇਵਾ ਲਾਈ ਵੀ ਮੈਂ ਪੈਸੇ ਦਿਆਂ। ਮਹਾਰਾਜ ਕਹਿੰਦੇ ਮੈਂ ਵੀ ਦੇ ਸਕਦਾ ਹਾਂ ਭੈਣ ਜੀ ਪਰ ਜਿਸ ਅਕਾਲ ਦੀ ਕੀਰਤੀ ਉਸਤਤ ਮੈਂ ਤੇ ਮਰਦਾਨਾ ਕਰਾਂਗੇ ਦੋਨੋਂ ਰਲ ਕੇ ਉਸ ਕੀਰਤੀ ਦੇ ਵਿੱਚ ਔਰਤ ਦਾ ਬਹੁਤ ਵੱਡਾ ਯੋਗਦਾਨ ਹੋਏਗਾ। ਉਹ 16 ਰੁਪਈਆਂ ਦੀ ਰਬਾਬ ਲੈ ਕੇ ਆਉਂਦੀ ਔਰ ਦਿਨ ਰਾਤ ਮਾਲਕ ਦੀ ਸਿਫਤ ਕੀਤੀ ਬਾਬੇ ਨੇ ਸੱਚ ਜਾਣੇ ਉਸ ਰਬਾਬ ਵੱਲ ਵੇਖ
ਭੈਣ ਦੀ ਵੀ ਯਾਦ ਹੈ ਔਰ ਉਸ ਰਬਾਬ ਵੱਲ ਵੇਖ ਕੇ ਤਰਤੇ ਦੀ ਵੀ ਯਾਦ। ਅਗਲਾ ਵੇਲਾ ਦੂਜੇ ਪਾਤਸ਼ਾਹ ਦਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੱਲ ਦੀ ਗਵਾਹੀ ਦਿੰਦੇ। ਮੈਂ ਕਤੂਕ ਵਿੱਚ ਭੁੱਲ ਗਿਆ ਉਹ ਵੀ ਕਹਾਂ। ਫਿਰ ਇਤਿਹਾਸ ਕਹਿੰਦਾ ਜੀ, ਮਹਾਰਾਜ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਦੋ ਸਪੁੱਤਰ, ਬਾਬਾ ਸ੍ਰੀ ਚੰਦ ਲਖਮੀ ਦਾਸ, ਇੱਕ ਪੁੱਤ ਰਿੜਦਾ ਹੈ ਭਾਵ ਕੁਛੜਿਆ ਮਾਂ ਸੁਲੱਖਣੀ ਦੇ, ਦੂਜਾ ਉਂਗਲ ਲਾ ਕੇ ਤੁਰਦਾ ਹੈ। ਬਾਬੇ ਸ੍ਰੀ ਚੰਦ ਨੂੰ ਤੇ ਪਾਲਿਆ ਹੀ ਬੇਬੇ ਨਾਨਕੀ ਜੀ। ਜਿੱਦਣ ਸੁਲਤਾਨਪੁਰ ਲੋਧੀ ਤੋਂ ਤੁਰਨ ਲੱਗੇ, ਸਾਰਿਆਂ ਹੱਥ ਜੋੜ ਕੇ ਆਖਿਆ, ਕਿੰਨਾ ਵਕਤ ਲੱਗਣਾ, ਕਦੋਂ ਚੱਲੇ ਹੋ, ਕਦੋਂ ਆਓਗੇ? ਸਤਿਗੁਰੂ ਇੱਕ ਆਵਾਜ਼ ਦਿੰਦੇ ਨੇ, ਸੁਲੱਖਣੀ ਇਹਨਾਂ ਬੱਚਿਆਂ ਨੂੰ ਮਾਂ ਵਾਲਾ ਪਿਆਰ ਵੀ ਤੂੰ ਹੀ ਦੇਣਾ ਤੇ ਪਿਤਾ ਵਾਲਾ ਪਿਆਰ ਵੀ ਤੂੰ ਹੀ ਦੇਣਾ। ਹੁਣ ਜਿਹੜੀਆਂ ਅਸੀਂ ਕਹਿੰਦੇ ਹਾਂ ਪ੍ਰਚਾਰਕ ਫੇਰੀਆਂ, ਬਾਬੇ ਨਾਨਕ ਦੀ ਬਹੁਤ ਵੱਡੀ ਸੇਵਾ ਹੈ, ਪਰ ਗੁਰਮੁਖੋ ਘਰ ਨੂੰ ਸੰਭਾਲਣਾ ਕੋਈ ਛੋਟੀ ਜਿਹੀ ਖੇਡ ਨਹੀਂ ਹੈ। ਬੰਦਾ ਸਿਰਫ ਘਰ ਬਣਾ ਸਕਦਾ ਹੈ, ਪਰ ਘਰ ਨੂੰ ਸੰਭਾਲਣ ਵਾਲੀ, ਘਰ ਨੂੰ ਸਵਾਰਨ ਵਾਲੀ ਇੱਕ ਔਰਤ ਹੈ। ਕੋਈ ਬੱਚੇ ਗਲਤ ਰਸਤੇ ਨਹੀਂ ਤੋਰ ਲਏ ਬਾਬਾ ਸ੍ਰੀ ਚੰਦ, ਬਾਬਾ ਲਖਮੀ ਦਾਸ। ਹਾਂ, ਦੂਸਰਾ ਪੱਖ ਇੱਕ ਵੱਖਰਾ ਗੁਰਤਾ ਗੱਦੀ ਵਾਲਾ, ਪਰ ਉਸ ਮਹਾਨ ਮਾਂ ਨੇ ਬੜੀ ਵੱਡੀ ਸੇਵਾ ਨਿਭਾਈ। ਅਗਲਾ ਵੇਲਾ ਆਇਆ ਤੇ ਗੁਰੂ ਗ੍ਰੰਥ ਸਾਹਿਬ, ਗੁਰੂ ਅੰਗਦ ਸਾਹਿਬ ਦੇ ਘਰ ਦੀ ਗੱਲ ਕਰਦੇ ਆ। ਕਹਿੰਦੇ ਆ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਕਿਆਲੀ, ਪਏ ਕਬੂਲ ਖਸਮ ਨਾਲ ਜਾਂ ਧਾਲ ਮਰਦੀ ਧਾਲੀ, ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਕੌਣ ਆ ਮਾਂ ਖੀਵੀ? ਬਾਬਾ ਬਲਵੰਡ ਸਾਹਿਬ ਕਹਿੰਦੇ, ਜਿਵੇਂ ਬਹੁਤ ਸੰਘਣੇ ਪੱਤਿਆਂ ਵਾਲਾ ਰੁੱਖ ਹੋਵੇ ਨਾ, ਜਿਹਦੀ ਸੰਘਣੀ ਛਾਂ ਹੋਵੇ, ਉਹਦੇ ਥੱਲੇ ਬਹਿ ਕੇ ਹਰ ਕੋਈ ਨਵਾਜਿਆ ਜਾਏ, ਬਲਵੰਡ ਮਾਂ ਖੀਵੀ ਏਦਾਂ ਦੀ ਹੈ। ਉਹਦੇ ਦਰ ਆਇਆ, ਕਦੀ ਕੋਈ ਭੁੱਖਾ ਨਹੀਂ ਸੀ ਮੁੜਦਾ, ਕਿਸੇ ਦੇ ਤਨ ਤੇ ਬਸਤਰ ਨਾ ਹੋਣੇ, ਮਾਂ ਖੀਵੀ ਉਹ ਦੇ ਕੇ ਨਵਾਜਣਾ। ਇੱਥੋਂ ਤੱਕ ਕਿਸੇ ਕੋਲ ਪੈਸਾ ਨਾ ਹੋਣਾ, ਮਾਂ ਖੀਵੀ ਆਪਣੇ ਕੋਲੋਂ ਆਪਣੇ ਪੱਲਿਓਂ ਗੁਰੂ ਦਰ ਆਏ ਨੂੰ ਦੌਲਤ ਦੇ ਕੇ ਵੀ ਨਵਾਜ਼। ਤੀਜਾ ਵੇਲਾ ਆਇਆ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ। ਮਾਂ ਭਾਨੀ ਦਾ ਇਕੱਲਾ ਨਾਂ ਹੀ ਭਾਨੀ ਸੁਣੋ ਆ, ਇੰਨੀ ਕੁ ਭਾਣੇ ਦੇ ਵਿੱਚ ਰਹਿਣ ਵਾਲੀ ਉਹ ਮਾਂ ਜਿਹਨੇ ਭਾਣੇ ਵਿੱਚ ਰਹਿਣ ਵਾਲੇ ਪੁੱਤ ਨੂੰ ਜਨਮ ਦਿੱਤਾ, ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਇਹ ਮਾਂ ਭਾਨੀ ਆ ਜਿਹੜੀ ਇੰਨੀ ਕੁ ਰਹਿਮਤਾਂ ਨਾਲ ਭਰੀ ਹੋਈ। ਵਕਤ ਅੱਗੇ ਚੱਲਦਾ, ਵੇਖੋ ਕਿੱਡਾ ਕੁ ਵੱਡਾ ਸਤਿਕਾਰ ਹੈ ਨਾ, ਗੁਰੂ ਘਰ ਦੇ ਵਿੱਚ ਗੁਰੂ ਮਾਂ ਵੀ ਨਿਵਾਜੀ ਜਾਂਦੀ, ਗੁਰੂ ਪਤਨੀ ਵੀ ਨਿਵਾਜੀ ਜਾਂਦੀ। ਕਿਉਂਕਿ ਜਦੋਂ ਜ਼ਿਕਰ ਮਾਂ ਦਾ ਆਉਂਦਾ ਨਾ, ਖਾਸ ਕਰਕੇ ਗੁਰੂ ਰਾਮਦਾਸ ਕਹਿੰਦੇ ਆ ਕਿ ਉਹ ਮਾਂ ਉਹ ਜਣਨੀ, ਦੋ ਲਫ਼ਜ਼ ਮਹਾਰਾਜ ਇੱਕੋ ਤੁਕ ਚ ਵਰਤੇ। ਜਦੋਂ ਪੜ੍ਹਦੇ ਅਸੀਂ, ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ ਜਿੰਨੀ ਮੇਰਾ ਸਤਿਗੁਰ ਦੇਖਿਆ ਜਾਏ, ਧਨ ਧਨ ਪਿਤਾ ਧਨ ਧਨ ਕੁੱਲ ਧਨ ਧਨ ਸੋ ਜਣਨੀ, ਜਿਨ ਗੁਰੂ ਜਣਿਆ ਮਾਏ। ਜਣਨੀ ਵੀ ਤੇ ਮਾਂ ਵੀ, ਕੱਲਾ ਇਹ ਨਹੀਂ ਵੀ ਇੱਕੋ ਹੀ ਪੱਖ, ਜਿਹਨੇ ਜਨਮ ਵੀ ਦਿੱਤਾ ਹੈ ਔਰ ਉਹੀ ਮਾਂ ਜਿਹਦੀ ਕੁੱਖੋਂ ਗੁਰੂ ਜਾਏ, ਗੁਰੂ ਮਾਂ, ਗੁਰੂ ਪਤਨੀ, ਗੁਰੂ ਸੁਪੁੱਤਰੀ, ਗੁਰੂ ਦਾਦੀ, ਗੁਰੂ ਪੜਦਾਦੀ। ਸਤਿਗੁਰੂ ਨੇ ਹਰ ਇੱਕ ਰਿਸ਼ਤੇ ਨੂੰ ਇਸ ਘਰ ਦੇ ਵਿੱਚ ਨਿਵਾਜੇ। ਵੇਲਾ ਆਇਆ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤਿੰਨਾਂ ਦੇ ਮਾਤਾ ਗੁਰੂ ਅਰਜਨ ਦੇਵ ਸਾਹਿਬ ਦੇ ਮਹਿਲ, ਸਤਿਕਾਰਯੋਗ ਮਾਂ ਗੰਗਾ ਜੀ। ਵੇਲਾ ਕੀ ਆਉਂਦਾ, ਗੁਰੂ ਹਰਗੋਬਿੰਦ ਸਾਹਿਬ ਦੇ ਘਰ ਨਾ ਪੰਜ ਪੁੱਤਰਾਂ ਨੇ ਜਨਮ ਲਿਆ ਤੇ ਮਾਂ ਕਹਿੰਦੀ ਆ, ਸ਼ੁਕਰਾਨਾ ਹੈ ਮੇਰੇ ਪੁੱਤ ਦੇ ਵਿਹੜੇ ਦੇ ਵਿੱਚ ਮੇਰੇ ਕੋਲ ਤੇ ਇੱਕ ਸੀ, ਮਾਲਕ ਨੇ ਪੰਜ ਪੁੱਤ ਬਖਸ਼ੇ ਮੇਰੇ ਪੁੱਤ ਨੂੰ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਆ, ਮਾਂ ਇਹ ਅਰਦਾਸ ਕਰ
ਮੇਰੇ ਪੰਜੇ ਪੁੱਤਰਾਂ ਦੇ ਨਾਲ ਨਾਲ ਮਾਲਕ ਮੈਨੂੰ ਇੱਕ ਬੱਚੀ ਜ਼ਰੂਰ ਦਿਓ। ਅੱਜ ਧਿਆਨ ਦਿਓ, ਧੀਆਂ ਦੋ ਹੋ ਜਾਣ, ਤਿੰਨ ਹੋ ਜਾਣ, ਖਿਮਾ ਕਰ ਦਿਓ। ਪੁੱਤਰ ਦੀ ਲਾਲਸਾ ਸਭ ਨੂੰ, ਪੁੱਤ ਇੱਕ ਹੋ ਜਾ, ਦੋ ਹੋ ਜਾਣ, ਐਡਾ ਕਿਹੜਾ ਸੂਰਮਾ ਜੀ ਜਿਹਨੂੰ ਧੀ ਦੀ ਵੀ ਲਾਲਸਾ ਹੋ। ਕਹਿ ਦੇਣਾ, ਬੋਲ ਲੈਣਾ, ਸੁਣ ਲੈਣਾ ਬੜਾ ਸੌਖਾ ਹੈ, ਪਰ ਸੱਚੀ ਉਹ ਰਸਤਾ ਅਪਣਾਉਣਾ ਜਿੱਥੇ ਮਹਾਰਾਜ ਨੇ ਮਾਣ ਦੇ ਕੇ ਨਿਵਾਜੇ। ਵੇਲਾ ਆਇਆ, ਮਾਲਕ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ, ਕਦੀ ਵੇਲਾ ਮਿਲੇ ਨਾ, ਕੱਲਾ ਮਾਂ ਗੁਜਰੀ ਦਾ ਜੀਵਨ ਸਾਂਝਾ ਕਰਨ ਵਾਸਤੇ ਗੁਰਮੁਖੋਂ ਕਈ ਦਿਨ ਲੰਘ ਜਾਂਦੇ ਮਾਂ ਦਾ ਜੀਵਨ ਸੁਣਾਉਣ ਵਾਸਤੇ। ਮੈਂ ਉਹਦੀਆਂ ਦੋ ਤਿੰਨ ਤੁਕਾਂ ਕਹਾਂ। ਪਹਿਲੀ ਗੱਲ, ਏਡਾ ਕੁ ਵੱਡਾ ਜਿਗਰਾ ਔਰਤ ਦਾ, ਵਿਆਹ ਤੋਂ ਬਾਅਦ 32 ਸਾਲ ਲੰਘ ਗਏ, 32 ਵਰ੍ਹਿਆਂ ਬਾਅਦ ਮਾਂ ਗੁਜਰੀ ਦੀ ਕੁੱਖ ਨੂੰ ਭਾਗ ਲੱਗੇ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਮਦ ਹੁੰਦੀ ਆ, ਪ੍ਰਕਾਸ਼ ਹੁੰਦਾ। ਕੇਵਲ ਤੇ ਕੇਵਲ 9 ਵਰ੍ਹਿਆਂ ਦਾ ਪੁੱਤ ਹੋਵੇ, ਸਿਰ ਦੇ ਸਾਈਂ ਨੇ ਆਨੰਦਪੁਰ ਸਾਹਿਬ ਤੋਂ ਤੁਰ ਜਾਣ। ਕਦੀ ਜਾਓ ਆਨੰਦਪੁਰ ਸਾਹਿਬ, ਤੇ ਕੀਰਤਪੁਰ ਸਾਹਿਬ ਦੇ ਵਿਚਕਾਰ ਇੱਕ ਗੁਰਦੁਆਰਾ ਬਣਿਆ। ਹਰ ਇੱਕ ਥਾਂ ਮੈਂ ਇਹ ਜ਼ਰੂਰ ਤਰਲਾ ਲੈਂਦਾ ਹੁੰਦਾ, ਇੰਡੀਆ ਜਾਂਦੇ ਹੋ, ਕਿਤੇ ਵੀ ਜਾਓ, ਪਰ ਕਦੀ ਸਰਹੰਦ ਤੇ ਚਮਕੌੜ ਦੀ ਗੜੀ ਤੇ ਆਨੰਦਪੁਰ ਸਾਹਿਬ, ਇਹ ਅਸਥਾਨ ਕਦੇ ਨਾ ਭੁੱਲਿਓ। ਆਪਣੇ ਬੱਚਿਆਂ ਨੂੰ ਵਾਰ ਵਾਰ ਉਹ ਥਾਂ ਦਿਖਾਓ ਜਿਨ੍ਹਾਂ ਨੀਹਾਂ ਦੇ ਉੱਤੇ ਸਿੱਖੀ ਦਾ ਮਹਿਲ ਉਸਰਿਆ। ਖੈਰ ਜੀ, ਆਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਦੇ ਵਿਚਕਾਰ ਗੁਰਦੁਆਰਾ, ਜਿੱਥੋਂ ਤੱਕ ਆਨੰਦਪੁਰ ਸਾਹਿਬ ਦੀ ਸਾਰੀ ਸੰਗਤ ਆਈ। ਹੁਣ ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਵੀ ਤੁਸੀਂ ਮੁੜ ਜਾਓ। ਜਦੋਂ ਮੁੜ ਲੱਗੇ ਨਾ, ਆਪਣੇ ਪੁੱਤ ਨੂੰ ਗੱਲ ਨਾ ਲਾ ਕੇ ਨਵਾਜਿਆ ਮਹਾਰਾਜ ਗੁਰੂ ਗੋਬਿੰਦ ਰਾਏ ਸਾਹਿਬ। ਮਾਂ ਮਾਤਾ ਨਾਨਕੀ ਅੱਗੇ ਹੱਥ ਜੋੜੇ, ਅਸੀਸ ਲਈ, ਪਰ ਜਦੋਂ ਵੇਲਾ ਆਇਆ ਨਾ ਮਾਂ ਗੁਜਰੀ ਦਾ, ਸਾਰੇ ਅਸੀਂ ਪਰਿਵਾਰਾਂ ਵਾਲੇ ਆ, ਹੱਥ ਜੁੜੇ ਮਾਂ ਗੁਜਰੀ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਕੋਈ ਅਰਦਾਸ, ਕਿਉਂਕਿ ਮਾਂ ਗੁਜਰੀ ਦਾ ਏਡਾ ਕੁ ਵੱਡਾ ਜਿਗਰਾ ਜਿਹਨੂੰ ਇਹ ਪਤਾ ਹੈ ਸਿਰ ਦਾ ਸਾਈ ਚੱਲਿਆ ਜ਼ਰੂਰ ਹੈ ਪਰ ਇਹਨੇ ਮੁੜ ਕੇ ਕਦੀ ਵੀ ਨਹੀਂ ਆਉਣਾ। ਅੱਜ ਦਾ ਮਿਲਾਪ ਆਖਰੀ ਦਰਸ਼ਨ ਤੇ ਆਖਰੀ ਮਿਲਾਪ ਆ। ਸੱਚੀ ਮੁੜ ਆ ਸਰੀਰ ਦੇ ਕਦੀ ਦੀਦਾਰ ਨਹੀਂ ਹੋਣੇ, ਪਤਾ ਵੀ ਇਹਨਾਂ ਸ਼ਹੀਦ ਹੋ ਜਾਣਾ ਪਰ ਅੱਖ 'ਚ ਅਥਰੂ ਨਹੀਂ। ਅਰਦਾਸ ਦੇ ਅਲਫਾਜ਼ ਕੀ ਆ, ਸਤਿਗੁਰੂ ਬਸ ਮੇਰੇ ਲਈ ਇਹ ਅਰਦਾਸ ਕਰਿਓ, ਪਹਿਲੀ ਕਿ ਤੁਹਾਡੇ ਵਾਂਗ ਮੇਰੀ ਤੋੜ ਨਿਭ ਜਾਏ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਗੁਜਰੀ, ਸੱਚ ਇਹ ਆ ਮੈਂ ਸਭ ਤੋਂ ਪਹਿਲਾਂ ਚੱਲਿਆ, ਤੂੰ ਸਭ ਤੋਂ ਬਾਅਦ 'ਚ ਆਉਣਾ, ਸਾਰਿਆਂ ਦੀ ਨਿਭਾ ਕੇ ਤੇਰੀ ਸਭ ਤੋਂ ਬਾਅਦ ਨਿਭਣੀ। ਭਾਵੇਂ ਉਸ ਵੇਲੇ ਸੰਸਾਰੀ ਲੋਕਾਂ ਨੂੰ ਇਸ ਗੱਲ ਦੀ ਸਮਝ ਨਾ ਆਈ ਹੋਵੇ, ਪਰ ਮਾਂ ਗੁਜਰੀ ਤੋਂ ਵੱਧ ਕੌਣ ਜਾਣਦਾ ਹੋਵੇ। ਦੂਜੀ ਅਰਦਾਸ, ਪਾਤਸ਼ਾਹ ਮੈਂ ਆਖਰੀ ਵੇਲੇ ਤੁਹਾਡੇ ਦੀਦਾਰ ਕਰਨਾ ਚਾਹੁੰਦੀ ਹਾਂ, ਜੋ ਘਟਨਾ ਕਰਮ ਤੁਹਾਡੇ ਤੇ ਵਾਪਰ ਜਾਣਾ ਹੈ ਸ਼ਹੀਦੀ ਤੋਂ ਬਾਅਦ, ਮੈਂ ਆਖਰੀ ਵਾਰ ਤੁਹਾਡਾ ਮੂੰਹ ਵੇਖ ਸਕਾਂ। ਖੈਰ ਜੀ, ਉਹ ਸਮਾਂ ਆਇਆ, ਭਾਈ ਜੈਤਾ ਜੀਵਨ ਸਿੰਘ 100 ਮੀਲਾਂ ਦਾ ਸਫ਼ਰ ਤੈਅ ਕਰਦਿਆਂ ਕੀਰਤਪੁਰ ਸਾਹਿਬ ਅੱਪੜਦਾ। ਸੁਨੇਹਾ ਮਿਲਦਾ ਹੈ ਵੀ ਪਾਤਸ਼ਾਹ ਦਾ ਸੀਸ ਲੈ ਕੇ ਆਇਆ ਹਾਂ, ਆਨੰਦਪੁਰ ਸਾਹਿਬ ਤੋਂ ਸੰਗਤ ਤੁਰ ਕੇ ਆਈ, ਸਭ ਤੋਂ ਪਹਿਲਾਂ ਮਾਂ ਨੇ ਆਪਣੇ ਪੁੱਤ ਦਾ ਸੀਸ ਚੁੱਕਿਆ। ਵੇਖੋ ਔਰਤ ਦਾ ਯੋਗਦਾਨ, ਅਸਥਾਨ ਕਿੱਡਾ ਉੱਚਾ ਹੋਇਆ। ਮਾਂ ਪੁੱਤ ਦੇ ਸੀਸ ਨੂੰ ਵੇਖ ਕੇ ਕਹਿੰਦੀ ਆ, ਬੇਟਾ ਤੇਰੀ ਮੁਸਕਰਾਹਟ ਜਿੱਦਾਂ ਦੀ ਗੱਦੀ ਤੇ ਬੈਠੇ ਦੀ ਸੀ ਉਦਾਂ ਦੀ ਸ਼ਹੀਦ ਹੋਣ ਵੇਲੇ। ਪੁੱਤ ਨੇ ਬਾਪੂ ਨੂੰ ਤੱਕਿਆ, ਮਾਂ ਗੁਜਰੀ ਨੇ ਵੇਖਿਆ ਜਦੋਂ
ਸਿਰਫ ਪਤੀ ਦਾ ਸੀ। ਦੁਨੀਆਂ 'ਚ ਇੱਕੋ ਹੀ ਸ਼ਹੀਦ ਐਸਾ ਜਿਹਦੇ ਧੜ ਦਾ ਸੰਸਕਾਰ ਦਿੱਲੀ ਹੁੰਦਾ ਤੇ ਸੀਸ ਦਾ ਸੰਸਕਾਰ ਆਨੰਦਪੁਰ ਸਾਹਿਬ ਹੁੰਦਾ। ਅੰਦਾਜ਼ਾ ਲਾਓ ਕਿਸੇ ਔਰਤ ਨੂੰ ਉਹਦੇ ਸਿਰ ਦੇ ਸਾਈ ਦਾ ਸਿਰਫ ਇਕੱਲਾ ਸੀਸ ਮਿਲਦਾ ਹੋ, ਸਿਰਫ ਹੱਥ ਜੁੜੇ, ਸੀਸ ਨਿਵਾ ਕੇ ਅੰਦਰੇ ਅੰਦਰ ਉਸ ਗਮ ਨੂੰ ਪੀਤਾ, ਪਰ ਇਹੀ ਅਰਦਾਸ ਕੀਤੀ ਮਾਤਾ ਤੇਰੀ ਤੋੜ ਨਿਭ ਗਈ, ਮੇਰੀ ਤੋੜ ਨਿਭ ਜਾਏ। ਅਗਲਾ ਵੇਲਾ ਚੱਲਿਆ, ਆਨੰਦਪੁਰ ਸਾਹਿਬ ਛੱਡਿਆ, ਸਰਸਾ ਦੇ ਕੰਢੇ ਵੱਡੇ ਸਾਹਿਬਜ਼ਾਦਿਆਂ ਨੂੰ ਤੇ ਪੁੱਤ ਨੂੰ ਆਖਰੀ ਵਾਰ ਵੇਖਿਆ। ਚੱਲਦਿਆਂ ਚੱਲਦਿਆਂ ਠੰਡਾ ਬੁਰਜ ਆਇਆ। ਇਤਿਹਾਸ ਨੂੰ ਪੜ੍ਹੀਏ ਜੀ, ਬੜੀਆਂ ਸਖ਼ਤ ਸਜਾਵਾਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਦਿੱਤੀਆਂ। ਮਾਂ ਬੁਰਜ ਚੋਂ ਖੜੋ ਕੇ ਸਾਹਿਬਜ਼ਾਦਿਆਂ ਨੂੰ ਤੱਕਦੀ ਆ ਜਿੱਦਣ ਉਹ ਆਖਰੀ ਵੇਲੇ ਤੁਰਨ ਲੱਗਦੇ। ਮੈਂ 2 ਸਤਰਾਂ ਇਤਿਹਾਸ ਦੀਆਂ ਕਹਾਂ, ਕਹਿੰਦੇ ਜਦੋਂ ਤੁਰਦੇ ਆ ਨਾ ਆਖਰੀ ਵਾਰ, ਜਿੱਦਣ ਇਹ ਫਤਵਾ ਸੁਣਾਇਆ ਸ਼ਾਮ ਨੂੰ ਵੀ ਕੱਲ੍ਹ ਨੂੰ ਫਜ਼ਰ ਦੀ ਨਮਾਜ਼ ਤੋਂ ਬਾਅਦ ਨੀਆਂ ਵਿੱਚ ਚਿਣਕੇ ਸ਼ਹੀਦ ਕਰ ਦਿੱਤਾ ਜਾਏ। ਤੇ ਬਾਬਾ ਫਤਿਹ ਸਿੰਘ ਕਹਿੰਦੇ ਆ, ਦਾਦੀ ਕੱਲ੍ਹ ਗਏ ਸੀ ਮੁੜ ਆਏ, ਅੱਜ ਗਏ ਆ ਮੁੜ ਆਏ, ਦਾਦੀ ਕੱਲ੍ਹ ਨੂੰ ਜਾਣਾ ਸੀ ਮੁੜ ਕੇ ਨਹੀਂ ਆਉਣਾ। ਦਾਦੀ ਗੱਲ ਨਾ ਲਾਇਆ, ਕਿਉਂ? ਦਾਦੀ ਫਤਵਾ ਸੁਣਾ ਦਿੱਤਾ, ਕੱਲ ਨੂੰ ਨੀਆਂ 'ਚ ਚਿਣ ਦੇਣਗੇ। ਤੇ ਦਾਦੀ ਗੱਲ ਨਾ ਲਾ ਕੇ ਕਹਿੰਦੀ, ਇਹ ਲਾਲ ਜੀ ਨੀਆਂ 'ਚ ਚਿਣਗੇ, ਮਾਰ ਥੋੜੋ ਦੇਣਗੇ। ਸੱਚ ਆ, ਜੇ ਕਹੀਏ ਨਾ ਵੀ ਉਹ ਮਰ ਗਏ ਤੇ ਮਰੇ ਨਹੀਂ। ਮਰਦਾ ਉਹ ਹੁੰਦਾ ਜਿਹਦੀ ਆਵਾਜ਼ ਸਦਾ ਲਈ ਬੰਦ ਹੋ ਜਾਵੇ, ਉਹਦੀ ਆਵਾਜ਼ ਸਦਾ ਗੂੰਜਦੀ ਰਹਿਣੀ। ਖੈਰ ਜੀ, ਅੰਮ੍ਰਿਤ ਵੇਲੇ ਤਿਆਰ ਕੀਤਾ, ਤੁਰਨ ਲੱਗੇ ਤੇ ਬਾਪੂ ਸੋਹਣ ਸਿੰਘ ਸੀਤਲ ਲਿਖਿਆ, ਕਹਿੰਦੇ ਨੇ ਕਿੱਡਾ ਕੁ ਵੱਡਾ ਜਿਗਰ ਹੈ ਉਸ ਮਾਂ ਦਾ, ਜਿਹੜੀ ਪਤਨੀ ਵੀ ਆ, ਜਿਹੜੀ ਮਾਂ ਵੀ ਆ ਤੇ ਜਿਹੜੀ ਦਾਦੀ ਆ, ਅੱਜ 3 ਰੂਪ ਲੈ ਕੇ ਬੈਠੀ। ਪੋਤੇ ਤੁਰਨ ਲੱਗੇ, ਕਹਿੰਦੇ ਆ ਤੁਰ ਪੈ ਦੋਵੇਂ ਲਾਡਲੇ, ਜਦੋਂ ਫਤਿਹ ਬੁਲਾ ਕੇ ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਤਾ ਕੇ, ਮਾਂ ਉਡੀਕਾਂਗੇ ਤੈਨੂੰ ਅਸੀਂ ਸੱਚ ਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਮਾਂ ਛੇਤੀ ਆਉਣਾ, ਨਹੀਂ ਤਾਂ ਰੁੱਸ ਪੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ, ਮਿੰਨਤਾਂ ਕਰ ਕਰ ਅੰਮੀਏ ਫਿਰ ਪਹੁ ਮਨਾਉਣਾ, ਤੇਰੇ ਬਾਜੋਂ ਮਾਂ ਸੱਚ ਖੰਡ ਨਹੀਂ ਪਾਉਣਾ, ਮਾਵਾਂ ਬਾਜੋਂ ਲੱਗਦਾ ਮਾਂ ਸੁਰਗ ਡਰਾਉਣਾ। ਸਾਹਿਬਜ਼ਾਦਿਆਂ ਦੀ ਆਵਾਜ਼ ਦਾਦੀ ਸੁਣੀ ਤੇ ਠੰਡੇ ਬੁਰਜ ਵਿੱਚੋਂ ਉੱਠਦਿਆਂ ਉਹਨੇ ਬੋਲ ਤੇ, ਚੱਲੋ ਮੇਰੇ ਹੀਰਿਓ ਮੈਂ ਮਗਰੇ ਹਾਂ, ਪੁੱਤਰਾਂ ਬਾਜੋਂ ਜਿਉਂਦੀਆਂ ਉਹ ਕਦੇ ਸੁਣੀਆਂ ਮਾਵਾਂ, ਪੁੱਤਰਾਂ ਉਦਾਰੇ ਰਾਮਕਾਰ ਮਾਵਾਂ ਦੀਆਂ ਬਾਹਾਂ, ਜਿੱਧਰ ਜਾਂਦੇ ਹੰਸ ਉੱਧਰ ਜਾਂਦੀਆਂ ਛਾਵਾਂ, ਤੋਰ ਕਰਦੀਆਂ ਰੌਣਕਾਂ ਮੈਂ ਸੱਚ ਖੰਡ ਵਸਾਂ। ਇਤਿਹਾਸ ਕਹਿੰਦਾ 2 ਸਾਲ ਦੇ ਸੀ ਬਾਬਾ ਫਤਿਹ ਸਿੰਘ, ਜਿੱਦਣ ਮਾਂ ਜੀਤੋ ਜੀ ਅਕਾਲ ਚਲਾਣਾ ਕਰਕੇ, ਦਾਦੀ ਨੇ ਰੂੰ ਦੀਆਂ ਬੱਤੀਆਂ ਨਾਲ ਦੁੱਧ ਭੇ ਭੇ ਕੇ ਪੋਤੇ ਨੂੰ ਪਾਲਿਆ। ਹੁਣ ਉਹਨਾਂ ਦੇ ਬੋਲ ਬੜੇ ਤੋਤਲੇ ਜੇ ਸਨ, ਅਕਸਰ ਤਾਂਘ ਤੇ ਸੀ ਨਾ ਮਾਂ ਦੀ ਜਿਹਦੇ ਕੁੱਖੋਂ ਜਨਮੇ ਆ, ਰੋ ਕੇ ਕਹਿਣਾ ਬਾਬੇ ਫਤਿਹ ਸਿੰਘ ਨੇ, ਦਾਦੀ ਮੈਂ ਮਾਂ ਕੋਲ ਜਾਵਾਂ। ਦਾਦੀ ਗੱਲ ਨਾ ਲਾ ਕੇ ਕਹਿਣਾ, ਪੁੱਤ ਮਾਂ ਸੱਚ ਖੰਡ ਗਈ ਆ। ਤੇ 2 ਸਾਲਾਂ ਦਾ ਪੋਤਾ ਕਹਿੰਦਾ, ਦਾਦੀ ਮੈਂ ਵੀ ਸੱਚ ਖੰਡ ਜਾਵਾਂ। ਹੁਣ ਦਾਦੀ ਦੇ ਰੂਪ 'ਚ ਵੀ ਤੁਸੀਂ ਸੰਗਤ 'ਚ ਬੈਠੇ ਹੋ, ਸਿਆਣਿਆਂ ਦਾ ਬੋਲ ਆ ਮੂਲ ਨਾਲੋਂ ਵਿਆਸ ਪਿਆਰਾ ਜੀ, ਕਿਸੇ ਦਾ ਪੋਤਾ ਇਹ ਕਹਿ ਰਿਹਾ ਹੋਵੇ ਵੀ ਸੱਚ ਖੰਡ ਜਾਣਾ, ਭਾਵੇਂ ਪੋਤੇ ਨੂੰ ਉਹਦੇ ਅਰਥ ਨਹੀਂ ਪਤਾ, ਪਰ ਦਾਦੀ ਤੋਂ ਵੱਧ ਕੌਣ ਉਹਦੇ ਅਰਥ ਜਾਣ। ਅੱਜ ਜਦੋਂ ਸਰਹੰਦ ਦੀਆਂ ਨੀਆਂ ਵੱਲ ਨੂੰ ਤੁਰੇ ਜਾ ਰਿਹਾ, ਇੱਕ ਵਰਵਲਾ ਖਿੱਚਿਆ, ਬਾਪੂ ਸੋਹਣ ਸਿੰਘ ਕਹਿੰਦੇ ਨੇ ਦਾਦੀ ਖੜੋਤੀ ਠੰਡੇ ਬੁਰਜ 'ਚ,
ਉਹ ਆਵਾਜ਼ ਦੇ ਕੇ ਅਰਸ਼ਾਂ ਨੂੰ ਕਹਿੰਦੀ ਆ, ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ, ਵਾਰ ਅਖੀਰੀ ਤੱਕ ਲੈ ਚੰਨ ਚੜ੍ਹਦੇ ਖਾਰੇ, ਸਿਹਰੇ ਸੋਹਣੇ ਲੱਗਦੇ ਇਸ ਉਮਰ ਪਿਆਰੇ, ਟੁੱਟਣਗੇ ਅੱਜ ਅੰਬਰੋਂ ਦੋ ਰੋਸ਼ਨ ਤਾਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਅੰਧਿਆਰੇ, ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ। ਸਾਹਿਬਜ਼ਾਦਿਆਂ ਨੀਹਾਂ ਵਿੱਚ ਚਿਣਿਆ ਜਾਂਦਾ, ਦਾਦੀ ਖੜੋਤਿਆਂ ਵੇਖਦੀ ਆ, ਇਤਿਹਾਸ ਦਾ ਹਵਾਲਾ, ਨੀਹਾਂ 'ਚ ਬਿਲਕੁਲ ਬੰਦ ਹੋਏ, ਦਮ ਘੁੱਟਿਆ ਗਿਆ, ਨੀਹਾਂ 'ਚੋਂ ਡਿੱਗ ਜਾਂਦੇ ਆ, ਆਵਾਜ਼ ਦਿੱਤੀ ਜਾਂਦੀ ਇਹਨਾਂ ਨੂੰ ਕੋਹ ਕੇ ਸ਼ਹੀਦ ਕਰਦੇ। ਬਾਬਾ ਫਤਿਹ ਸਿੰਘ ਤੇ ਬੜੇ ਛੋਟੇ ਸਨ, ਦਮ ਘੁੱਟਿਆ, ਬੇਹੋਸ਼ ਆ। ਇਤਿਹਾਸ ਕਹਿੰਦਾ ਜੀ ਗਰਦਨ ਦੇ ਉੱਤੇ ਛੁਰੀ ਚਲਾਈ ਜਲਾਦ ਨੇ, ਬਾਬਾ ਜ਼ੋਰਾਵਰ ਸਿੰਘ ਪਲਾਂ ਦੇ ਵਿੱਚ ਪ੍ਰਾਣ ਉੱਡ ਗਏ। ਬਾਬਾ ਫਤਿਹ ਸਿੰਘ ਦੀ ਕੱਲੀ ਸਾਹ ਰੱਖ ਕੱਟੀ, 12.5 ਮਿੰਟ, ਕੁਝ ਘੜੀਆਂ, ਕੁਝ ਪਲ। ਹਵਾਲਾ ਦਿੱਤਾ ਹੈ ਭਾਈ ਰਤਨ ਸਿੰਘ ਭੰਗੂ ਹੋਰਾਂ ਵੀ ਉਹਨਾਂ ਦੇ ਹੱਥ ਤੇ ਪੈਰ ਜ਼ਮੀਨ ਤੇ ਵੱਜਦੇ ਰਹੇ। ਉਹ ਦਾਦੀ ਜਿਹਨੇ ਪੋਤਿਆਂ ਨੂੰ ਅੱਖੀਂ ਸ਼ਹੀਦ ਹੁੰਦਿਆਂ ਤੱਕਿਆ, ਅੱਜ ਬੁਰਜ ਵਿੱਚ ਬਹਿ ਕੇ ਉਹ ਫਰਜ਼ ਨਿਭਾਇਆ ਜਿਹਨੂੰ ਸਫਰੀ ਸਾਹਿਬ ਨੇ ਲਿਖਿਆ ਕਿ ਮੇਰਾ ਨਾਂ ਗੁਜਰੀ, ਮੇਰੀ ਅੰਨ ਗੁਜਰੀ, ਏਦਾਂ ਦੀ ਕਹਾਣੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਅੱਜ ਮੈਂ ਪੋਤੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ, ਗੁਜਰੀ ਲੋਕ ਮੈਨੂੰ ਤਾਈਓ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਚੱਲ ਗੁਜਰੀ। ਮਾਂ ਗੁਜਰੀ ਦੀ ਸ਼ਹਾਦਤ ਵੇਖੋ ਇਤਿਹਾਸ ਨੇ ਕੀ ਕੁਝ ਸਾਂਭਿਆ। ਐਲੇ ਦੇ ਵਿੱਚ ਅੱਜ ਵੀ ਦੀਵਾਨ ਸਾਹਿਬ ਦੀਵਾਨ ਟੋਡਰ ਮੱਲ ਜੀ ਦਾ ਜੀ ਪਰਿਵਾਰ ਰਹੀ। 2 ਕੁ ਸਾਲ ਪਹਿਲਾਂ ਮਿਲਾਪ ਹੋਇਆ, ਮੈਂ ਮਿਲ ਕੇ ਆਇਆ। ਉਹਨਾਂ ਬੜੀਆਂ ਗੱਲਾਂ ਬਜ਼ੁਰਗਾਂ ਦੀਆਂ ਸਾਂਭੀ, ਕਹਿੰਦੇ ਨੇ ਪੂਰਾ ਦਿਨ ਲੰਘ ਗਿਆ, ਸ਼ਾਮ ਨੂੰ ਆਇਆ ਦੀਵਾਨ ਸਾਹਿਬ ਬਾਹਰ ਸੀ ਕਿਤੇ, ਪਤਾ ਲੱਗਿਆ ਧਾ ਨਿਕਲੀ, ਉਹਨਾਂ ਸਰੀਰਾਂ ਦੀ ਮੰਗ ਕੀਤੀ ਸੂਬੇ ਕੋਲ, ਸਰੀਰ ਦਿੱਤੇ ਉਹਨੇ। ਪਰ ਕਹਿੰਦੇ ਨੇ ਕੋਈ ਐਸਾ ਨਹੀਂ ਜਿਹੜਾ ਜਾਂਦਿਆਂ ਸਾਹਿਬਜ਼ਾਦਿਆਂ ਨੂੰ ਤੇ ਮਾਂ ਨੂੰ ਮੋਢਾ ਵੀ ਦੇ, ਕੋਈ ਵੀ ਨਹੀਂ, ਡਰਦੇ ਸੀ ਸਾਰੇ। ਖੈਰ ਜੀ, ਉਹਨਾਂ ਪੈਸੇ ਦੇ ਕੇ, ਦਿਹਾੜੀ ਦੇ ਕੇ ਮਾਂ ਗੁਜਰੀ ਦੀ ਅਰਥੀ ਚੁੱਕੀ, ਜਿਹੜੇ ਦਿਹਾੜੀਦਾਰ ਸਨ। ਇੱਕ ਸਾਹਿਬਜ਼ਾਦਾ ਜੀ ਦਾ ਤਨ ਦੀਵਾਨ ਸਾਹਿਬ ਆਪ ਚੁੱਕਦੇ ਆ, ਬਾਬਾ ਫਤਿਹ ਸਿੰਘ ਨੂੰ ਉਹਨਾਂ ਦੀ ਪਤਨੀ ਉਹਨਾਂ ਦੇ ਘਰ ਦੇ ਚੁੱਕਦੇ। ਜਦੋਂ 3 ਚਿਖਾ ਸਜਾਉਣ ਲੱਗੇ ਤੇ ਦੀਵਾਨ ਸਾਹਿਬ ਕਹਿੰਦੇ ਨੇ ਚਿਖਾ 3 ਨਹੀਂ, ਚਿਖਾ 1 ਹੀ ਰੱਖੋ। ਜਿਵੇਂ ਜਿਉਂਦੇ ਜੀ ਦਾਦੀ ਦੀ ਗੋਦੀ ਵਿੱਚ ਰਹਿੰਦੇ ਸੀ ਨਾ, ਅੱਜ ਆਖਰੀ ਸਫ਼ਰ ਏ, ਜਾਂਦਿਆਂ ਵੀ ਦਾਦੀ ਦੀ ਗੋਦੀ ਦੇ ਵਿੱਚ ਹੀ ਲਿਟਾ ਦੇ। ਇਹਨੂੰ ਕਹਿੰਦੇ ਆ ਸਿੱਖ ਧਰਮ ਦੀ ਦਾਦੀ, ਆਖਰੀ ਸਾਹਾਂ ਤੱਕ ਬੱਚਿਆਂ ਨੂੰ ਉਹ ਵਿੱਦਿਆ ਦੇ ਕੇ ਨਿਵਾਸ ਦਿੱਤਾ। ਸਰਹੰਦ ਦੀਆਂ ਨੀਆਂ ਆ ਤੇ ਗੁਰਮੁਖੋ ਸਿੱਖੀ ਦਾ ਮਹਿਲ ਆ। ਮੈਂ ਕੱਲ ਵੀ ਇੱਕ ਤੂਕ ਕਹੀ ਸੀ, ਅੱਜ ਉਹ ਫਿਰ ਦੁਹਰਾਉਂਦਾ। ਡਾਕਟਰ ਹਰਸ਼ਰਨ ਸਿੰਘ ਦਾ ਨਾਮ ਬੜਿਆਂ ਸੁਣਿਆ ਹੋਵੇ, ਜਿਹਨੇ ਇੱਕ ਨਾਟਕ ਲਿਖਿਆ ਜੀ ਮੰਨਾ ਸਿੰਘ, ਸਰੂਪ ਉਹਦਾ ਸਿੱਖਾਂ ਵਾਲਾ। ਸਰਕਾਰ ਨੇ ਉਹਦੇ ਗੁਣ ਨੂੰ ਖਰੀਦ ਲਿਆ ਵੀ ਤੂੰ ਲਿਖਾਰੀ ਹੈ, ਲਿਖ ਇੱਦਾਂ ਦਾ ਜੋ ਅਸੀਂ ਕਹਾਂਗੇ, ਇੱਦਾਂ ਦਾ ਲਿਖ ਕਿ ਸਿੱਖਾਂ ਦੇ ਇਤਿਹਾਸ ਵਿੱਚ ਰਲਾ ਪੈ ਜਾਏ, ਇਹਨਾਂ ਦੀ ਵਿੱਦਿਆ ਵਿੱਚ ਉਹ ਕੁਝ ਭਰ ਦਿਓ ਕਿ ਸਕੂਲਾਂ ਵਿੱਚ ਧਰਮ ਨਾ ਪੜ੍ਹਾਇਆ ਜਾ ਸਕੇ। ਤੁਹਾਡੇ 'ਚ ਬੜੇ ਸਿਆਣੇ ਬੈਠੇ ਆ, ਪਟਿਆਲਾ ਯੂਨੀਵਰਸਿਟੀ ਤੋਂ ਅੱਜ ਵੀ ਜਿਹੜੇ ਗਿਆਨੀ ਕਰਦੇ ਆ ਨਾ, ਧਰਮ ਦਾ ਅਧਿਐਨ ਕਰਦੇ ਆ, ਉਹਦੇ 'ਚ ਹੀਰ ਰਾਂਝੇ ਮਜਨੂੰ ਲੈਲਾ ਦੇ ਕਿੱਸੇ, ਉਹਦੇ 'ਚ ਗਿਆਨੀ ਵਾਲੀ ਕੋਈ ਗੱਲ ਨਹੀਂ, ਮੈਨੂੰ ਮਾਫ਼ ਕਰੇ। ਅੱਜ ਵੀ ਇਹ ਉਹਨਾਂ ਲੋਕਾਂ ਦੀ ਦੇਣ ਆ ਜੀ। ਬੁੱਢਾ ਹੋ ਗਿਆ ਹਰਸ਼ਰਨ ਸਿੰਘ, ਪੱਲੇ ਕੁਝ ਨਾ ਜਿੱਦਣ ਪਿਆ, ਉਹਨੇ ਜੋ ਇਨਾਮ ਸੀ ਸਰਕਾਰ ਨੂੰ ਮੋੜੇ, ਸਰਕਾਰ ਗੁੱਸੇ ਹੋਈ,
ਵੀ ਤੇਰੀ ਲਿਖਤ ਦਾ ਕੋਈ ਪ੍ਰਭਾਵ ਨਹੀਂ ਪੰਜਾਬ ਵਿੱਚ। ਹਰਸ਼ਰਨ ਸਿੰਘ ਨੇ ਆਖਰੀ ਸਾਹਾਂ ਤੇ ਇੱਕ ਗੱਲ ਕਹੀ, ਕਹਿਣ ਲੱਗਾ ਜਿੰਨਾ ਚਿਰ ਦਾਦੀ ਦੀ ਸਿੱਖਿਆ ਤੇ ਸਰਹੰਦ ਦੀਆਂ ਨੀਆਂ ਦੇ ਬੋਲਾਂ ਦੀ ਗੱਲ ਗੁਰਦੁਆਰਿਆਂ ਦੀ ਸਟੇਜਾਂ ਤੋਂ ਹੁੰਦੀ ਰਹੇਗੀ, ਉਹਨਾਂ ਚਿਰ ਕੌਮ ਦੇ ਵਿੱਚੋਂ ਸਿੱਖੀ ਦਾ ਜਜ਼ਬਾ ਕਦੇ ਨਹੀਂ ਮਿਟ ਸਕਦਾ। ਮੇਰੀ ਸਾਲ ਦੀ ਮਿਹਨਤ ਤੇ ਇੱਕ ਵਾਰ ਕੋਈ ਸਾਹਿਬਜ਼ਾਦਿਆਂ ਦਾ ਨਾਂ ਲੈਦਾ, ਮੇਰੀ ਮਿਹਨਤ ਖਤਮ ਹੋ ਜਾਂਦੀ। ਉਹ ਦਾਦੀ ਦੀ ਸਿੱਖਿਆ, ਇਹਨਾਂ ਦਿਨਾਂ ਦਾ ਹੀ ਵਾਕਿਆ। ਚਮਕੌਰ ਦੀ ਗੜੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਤੇ 40 ਦੇ ਕਰੀਬ ਸਿੱਖਾਂ ਸ਼ਹਾਦਤੇ ਜਾਮ ਪੀਤਾ। ਨਹਿਰੋਂ ਪਾਰ ਪਿੰਡ ਆ ਜੀ, ਜੇ ਕੋਈ ਉਸ ਇਲਾਕੇ ਦਾ ਹੋਵੇ, ਇੱਥੇ ਚਮਕੌਰ ਸਾਹਿਬ ਦੀ ਨਹਿਰ ਪਾਰ ਕਰਕੇ ਅੱਗੇ ਪਿੰਡ ਆ ਬੇਲਾ। ਬੇਲੇ ਪਿੰਡ ਦੇ ਵਿੱਚ ਇੱਕ ਪਰਿਵਾਰ, ਉਸ ਬੱਚੀ ਦਾ ਨਾਂ ਇਤਿਹਾਸ ਨੇ ਲਿਖਿਆ ਬੀਬੀ ਸ਼ਰਨ ਕੌਰ, 17-18 ਸਾਲ ਦੀ ਬੱਚੀ। ਉਹਦੇ ਤੰਨੀ ਆਵਾਜ਼ ਪਈ ਵੀ ਚਮਕੌਰ ਦੀ ਗੜੀ ਦੇ ਵਿੱਚ ਸਤਿਗੁਰੂ ਦੇ ਸਿੱਖ ਤੇ ਪੁੱਤਰਾਂ ਦੀ ਸ਼ਹਾਦਤ ਹੋਈ ਹੈ। ਮਾਂ ਨੂੰ ਬੋਲ ਕਹੇ, ਮਾਂ ਕੀ ਸਿੱਖਾਂ ਦੇ ਤਨ ਕਿਤੇ ਰੁੜਦੇ ਰਹਿ ਜਾਣਗੇ, ਚੱਲ ਮੇਰੇ ਨਾਲ ਆਪਾਂ ਸੰਸਕਾਰ ਕਰੀਏ। ਬੀਬੀ ਸ਼ਰਨ ਕੌਰ ਪੂਰੀ ਰਾਤ ਚਮਕੌਰ ਦੇ ਮੈਦਾਨ ਵਿੱਚ ਮਿਸ਼ਾਲ ਲੈ ਕੇ ਤੁਰੀ ਫਿਰਦੀ ਰਹੀ। ਪਤਾ ਨਹੀਂ ਕਿੰਨੇ ਕੁ ਸੀਸ ਕੱਟੇ ਹੋਏ, ਕਿੰਨੇ ਕੁ ਸ਼ਹੀਦ ਹੋਏ, ਕਿੰਨੇ ਕੁ ਮੁਗਲ ਪਏ ਆ। ਸਾਰੇ ਮੈਦਾਨੇ ਜੰਗ ਵਿੱਚੋਂ ਕੱਲੇ ਕੱਲੇ ਸਿੱਖ ਦੇ ਸਰੂਪ ਨੂੰ ਪਹਿਚਾਣਿਆ। ਉਹਨੇ ਇਕੱਠਿਆਂ ਕਰਕੇ 40 ਦੇ ਸਰੀਰ, ਸਾਹਿਬਜ਼ਾਦਿਆਂ ਦੇ ਤਨ। ਜਦੋਂ ਉਹਨੇ ਲਾਂਬੂ ਲਾਉਣ ਲੱਗੀ ਨਾ, ਉਹਦਾ ਰੁੱਗ ਭਰ ਗਿਆ। ਹੌਕਾ ਲੈ ਕੇ ਉਹਨੇ ਬੋਲ ਕਹੇ, ਕਲਗੀਆਂ ਵਾਲਿਆ, ਭੈਣ ਵਾਸਤੇ ਇੱਕ ਭਰਾ ਦਾ ਸੰਸਕਾਰ ਕਰਨਾ ਬੜਾ ਔਖਾ ਹੈ। ਮੈਂ 40 ਭਰਾਵਾਂ ਨੂੰ ਚਿਖਾ ਤੇ ਲਟਾਇਆ, ਮੈਨੂੰ ਸਿਦਕ ਬਖਸ਼ੀ। ਜਦੋਂ ਉਹਨੇ 40 ਨੂੰ ਲਾਂਬੂ ਲਾਇਆ ਨਾ, ਬੜੀ ਉੱਚੀ ਅੱਗ ਦੀਆਂ ਲਪਟਾਂ ਉੱਠੀਆਂ। ਮੁਗਲਾਂ ਵੇਖਿਆ, ਉਹ ਦੌੜੇ ਵੀ ਕੌਣ ਆ ਜਿਹੜਾ ਸਿੱਖਾਂ ਦਾ ਸੰਸਕਾਰ ਕਰਦਾ। ਜਦੋਂ ਕੋਲ ਗਏ ਤੇ ਆਖਿਆ, ਬੱਚੀ ਇੱਕ ਅਬਲਾ, ਇੱਕ ਨੌਜਵਾਨ ਬੱਚੀ, ਆਖਿਆ ਤੈਨੂੰ ਡਰ ਨਹੀਂ ਲੱਗਦਾ? ਕਹਿਣ ਲੱਗੇ, ਪੁੱਤਰੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ, ਤੇ ਡਰ ਕਿਸ ਗੱਲ ਦਾ? ਕਹਿਣ ਲੱਗੇ, ਤੈਨੂੰ ਸਜ਼ਾ ਮਿਲੇਗੀ। ਆਖਿਆ, ਕੀ ਸਜ਼ਾ ਦਿਓਗੇ? ਵੱਧ ਤੋਂ ਵੱਧ ਉਹਨਾਂ ਉਸ ਬੱਚੀ ਨੂੰ ਚੁੱਕਿਆ, ਭਰਾਵਾਂ ਦੇ ਨਾਲ ਜਿਉਂਦੀ ਨੂੰ ਚਿਖਾ ਦੇ ਵਿੱਚ ਸੁੱਟ ਕੇ ਸਦਾ ਲਈ ਮੁਕਾ ਦਿੱਤਾ। ਆਇਆ ਯੋਗਦਾਨ ਬਾਬੇ ਨਾਨਕ ਦੇ ਘਰ ਵਿੱਚ ਔਰਤ ਦਾ, ਐਡਾ ਕੁ ਵੱਡਾ ਯੋਗਦਾਨ ਕਦੀ ਵੇੜਾ ਹੁੰਦਾ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਦਲੀਪ ਸਿੰਘ, ਬਹੁਤਿਆਂ ਮੂਵੀ ਵੇਖੀ ਹੋਏਗੀ ਜੀ, ਬਿਲਕੁਲ ਧਰਮ ਤੋਂ ਵੀ ਜਿਹੜਾ ਬਾਗੀ ਹੋਇਆ। ਕਿੱਡੀ ਤਾਕਤ ਆ ਮਾਂ ਦੇ ਬੋਲਾਂ ਚ, ਜਿਹੜੀ ਧੱਕਾ ਦੇ ਕੇ ਕਹਿੰਦੀ ਆ, ਨਹੀਂ ਤੂੰ ਮੇਰਾ ਦਲੀਪ ਨਹੀਂ। ਧਾ ਮਾਰ ਕੇ ਆਖਿਆ, ਨਹੀਂ ਮਾਂ, ਮੈਂ ਤੇਰਾ ਹੀ ਦਲੀਪ ਆ। ਆਖਿਆ, ਜੇ ਮੇਰਾ ਦਲੀਪ ਸੀ ਨਾ ਜਿਹੜਾ, ਮੇਰੇ ਦਲੀਪ ਦੇ ਸਿਰ ਤੇ ਮੈਂ ਆਪਣੇ ਹੱਥੀ ਕੇਸਾਂ ਨੂੰ ਵਾਹ ਕੇ ਜੂੜਾ ਕਰਦੀ ਸੀ, ਦਸਤਾਰ ਸਜਾਉਂਦੀ ਸੀ, ਜਿਹੜਾ ਮੇਰਾ ਦਲੀਪ ਆ ਉੱਤੇ ਕਲਗੀਆਂ ਵਾਲੇ ਦਾ ਸਿੱਖ ਸੀ। ਮਾਂ ਦੇ ਉਹਨਾਂ ਜਜ਼ਬਾਤਾਂ ਨੇ, ਬੋਲਾਂ ਨੇ ਇੰਨਾ ਕੁ ਅੰਦਰ ਵੈਰਾਗ ਚ ਭਰ ਦਿੱਤਾ। ਉਮਰ ਦਲੀਪ ਸਿੰਘ ਹੱਥ ਜੋੜ ਕੇ ਕਹਿੰਦਾ, ਮਾਂ ਜੋ ਹੋ ਗਿਆ ਬੀਤ ਗਿਆ, ਪਰ ਅੱਜ ਤੋਂ ਬਾਅਦ ਜੋ ਮਰਜ਼ੀ ਹੋ ਜਾਏ, ਅੱਜ ਤੋਂ ਬਾਅਦ ਕਦੀ ਵੀ ਦਲੀਪ ਸਿੰਘ ਕੇਸ ਨਹੀਂ ਕਤਲ ਕਰਾਏ। ਕੱਲਾ ਭਾਵਨਾ ਦੀ ਗੱਲ ਨਹੀਂ, ਇਤਿਹਾਸ ਅੱਗੇ ਵੇਖੀਏ ਪੜ੍ਹ ਕੇ, ਮਹਾਰਾਜਾ ਰਣਜੀਤ ਸਿੰਘ ਦੀ ਸੱਸ ਸਰਦਾਰਨੀ ਸਦਾ ਕੌਰ, ਸਰਦਾਰਨੀ ਸਦਾ ਕੌਰ ਘਰ 'ਚ ਆ। ਇੱਕ ਨਿਹੰਗ ਸਿੰਘ ਘੋੜ ਸਵਾਰ ਆਇਆ, ਉਹਨੇ ਹੱਥ ਜੋੜ ਕੇ ਫਤਿਹ ਬੁਲਾ ਕੇ ਖਬਰ ਦਿੱਤੀ, ਸਰਦਾਰਨੀ
ਤੇਰਾ ਸਰਦਾਰ ਮੈਦਾਨੇ ਜੰਗ 'ਚ ਸ਼ਹੀਦ ਹੋ ਗਿਆ। ਉਹਨੇ ਧਾਰ ਨਹੀਂ ਮਾਰੀਆਂ, ਪ੍ਰਲਾਪ ਨਹੀਂ ਕੀਤਾ, ਰੋਈ ਨਹੀਂ। ਉਹ ਜੁਝਾਰੂ ਨੂੰ ਆਖਿਆ ਤੂੰ ਪਕੜ ਦੂਜਾ ਘੋੜਾ, ਉਸੇ ਘੋੜੇ 'ਤੇ ਪਲਾਕੀ ਮਾਰ, ਸਰਦਾਰਨੀ ਸਦਾ ਪਾਓ। ਹੱਥ ਵਿੱਚ ਲੈ ਕੇ ਤੇਗ, ਰਣ ਤੱਤੇ ਦੇ ਵਿੱਚ ਉਹ ਔਰਤ ਜਾ ਕੇ ਜੂਝੀ। ਜਿਹੜਾ ਅਸੀਂ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ ਨਾ, ਉਸ ਵੇਲੇ ਮਿਸਲਾਂ ਨੂੰ ਇਕੱਠੀਆਂ ਕਰਨ ਵਾਲੀ ਆ ਸਰਦਾਰਨੀ ਸਦਾ ਪਾਓ। ਐਸਾ ਜੀਵਨ ਉਹਨਾਂ ਦੇ ਜੀਵਨ 'ਚੋਂ ਇੱਕ ਹੋਰ ਬੋਲ ਪਵਾਂ। ਇੱਕ ਪਰਿਵਾਰ ਜੀਂਦ ਦਾ ਰਹਿਣ ਵਾਲਾ, ਜੀਂਦ ਦਾ ਪਰਗਨਾ ਉਹ ਪਰਿਵਾਰ, ਗੁਰਦੁਆਰਾ ਸਾਹਿਬ ਉਸ ਵੇਲੇ ਇੱਕ ਸਾਧੂ ਮਹਾਤਮਾ ਸੇਵਾ ਕਰਦਾ, ਉਹਦੇ ਅੱਗੇ ਜਾ ਕੇ ਹੱਥ ਜੋੜੇ, ਤਰਲਾ ਲਿਆ, ਅਰਦਾਸ ਕਰੋ ਮਹਾਰਾਜ ਸਾਡੇ ਘਰੇ ਪੁੱਤ ਦਏ। ਜੁੜੀ ਹੋਈ ਬਿਰਤੀ ਮਹਾਤਮਾ ਰੱਬ ਦੇ ਰੰਗ 'ਚ ਰੰਗਿਆ ਹੋਇਆ ਕਹਿਣ ਲੱਗਾ, ਤੁਸੀਂ ਪੁੱਤ ਮੰਗਦੇ ਹੋ ਰੱਬ ਨੇ ਤਾਂ ਤੁਹਾਨੂੰ ਵੀ ਆਪਦੇ ਘਰੇ ਢੋਈ ਨਹੀਂ ਦੇਣੀ। ਉਹ ਹੈਰਾਨ ਹੋ ਕੇ ਸਰਦਾਰ ਗਜਪਤ ਸਿੰਘ ਕਹਿਣ ਲੱਗਾ ਵੀ ਇਹ ਕਿਉਂ? ਆਖਿਆ ਕਿੱਡਾ ਵੱਡਾ ਪਾਪ ਕਰਕੇ ਆਏ ਹੋ ਅੱਜ? ਕਹਿਣ ਲੱਗੇ ਜੀ ਪਾਪ ਤੇ ਕੋਈ ਨਹੀਂ ਕੀਤਾ। ਆਖਿਆ ਪਾਪ ਤੇ ਹੋਇਆ? ਕਹਿਣ ਲੱਗੇ ਜੀ ਹਾਂ, ਪਾਪ ਕਹਿ ਲਓ ਜੋ ਮਰਜ਼ੀ ਕਹਿ ਲਓ ਜੀ, ਕੀ ਕਰੀਏ? ਘਰ ਦੇ ਵਿੱਚ ਜਨਮੀ ਧੀਆਂ ਲੈ ਰਹੀਆਂ, ਪੁੱਤਰ ਪ੍ਰਾਪਤੀ ਦੀ ਲਾਲਸਾ ਨੇ ਇਹ ਕੁਝ ਕਰਵਾਇਆ। ਕਹਿਣ ਲੱਗੇ ਪੁੱਤ ਤੇ ਮਿਲੇਗਾ, ਪਰ ਜਿਹੜਾ ਪਾਪ ਕੀਤਾ ਭੁੱਲ ਬਖਸ਼ਾ ਲਓ। ਪਾਪ ਕੀ ਸੀ? ਗਜਪਤ ਸਿੰਘ ਦੇ ਘਰੇ ਇੱਕ ਪੁੱਤਰੀ ਨੇ ਜਨਮ ਲਿਆ, ਔਰ ਉਹਨਾਂ ਉਸੇ ਵੇਲੇ ਦਾਈ ਨੂੰ ਪੈਸੇ ਦੇ ਕੇ ਕਿਹਾ ਇਹਨੂੰ ਹੁਣੇ ਘੜੇ 'ਚ ਪਾ ਕੇ ਤੇ ਹੁਣੇ ਕਿਤੇ ਦਫਨਾ ਦੇ। ਔਰ ਉਸ ਵੇਲੇ ਦੀ ਰੀਤ ਨਾਲ ਕੁਝ ਗੁੜ ਰੱਖ ਦੇਣਾ ਘੜੇ 'ਚ, ਰੂੰ ਰੱਖ ਕੇ ਕਹਿਣਾ ਵੀ ਗੁੜ ਖਾਈ ਤੇ ਪੂਣੀ ਕੱਤੀ, ਆਪ ਜਾਈ ਤੇ ਵੀਰੇ ਨੂੰ ਕੱਤੀ। ਬੋਲ ਸੀ ਜੀ ਲੋਕਾਂ ਦੇ। ਜਦੋਂ ਆਪਣੇ ਕਹਿਣ ਲੱਗੇ ਜੀ ਅਸੀਂ ਤੇ ਨਾ ਪਾਏ ਆ, ਆਖਿਆ ਸਾਹ ਉਹਦੇ ਚੱਲਦੇ ਆ ਜੀ। ਜਦੋਂ ਗਏ ਘੜੇ ਨੂੰ ਬਾਹਰ ਕੱਢਿਆ ਤੇ ਬੱਚੀ ਨੇ ਆਪਣੇ ਮੂੰਹ ਦੇ ਵਿੱਚ ਪੈਰ ਦਾ ਅੰਗੂਠਾ ਪਾ ਕੇ ਚੂਸ ਲਈ, ਸਾਹ ਚੱਲਦੇ ਆ। ਗਜਪਤ ਸਿੰਘ ਰੋਇਆ, ਗੱਲ ਨਾ ਲਾਇਆ ਵੀ ਮੈਂ ਭੁੱਲ ਕੀਤੀ ਆ। ਜਦੋਂ ਉਸ ਰੱਬ ਦੇ ਪਿਆਰੇ ਅੱਗੇ ਜਾ ਕੇ ਫਿਰ ਬੇਨਤੀ ਕੀਤੀ, ਕਹਿਣ ਲੱਗੇ ਗੁਰੂ ਕਿਰਪਾ ਕਰੇਗਾ, ਇਸੇ ਪੁੱਤਰੀ ਦੇ ਕੁੱਖੋਂ ਪ੍ਰਤਾਪੀ ਯੋਧਾ ਜਨਮ ਲਏਗਾ, ਉਸੇ ਬੱਚੀ ਦੀ ਕੁੱਖੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ। ਇਤਿਹਾਸ ਇੰਨੇ ਵੱਡੇ ਹਵਾਲੇ ਸਾਂਭ ਕੇ ਬੈਠਾ, ਬੜਾ ਲਮੇਰਾ ਇਤਿਹਾਸ ਸਿੱਖ ਤੇ ਉਹ ਆ ਜਿਹਦੇ ਜਿੱਦਣ 12 ਵੱਜਦੇ ਆ ਤੇ ਲੋਕਾਂ ਦੀਆਂ ਇੱਜ਼ਤਾਂ ਬਚਾ ਕੇ ਲਿਆਉਂਦਾ। ਪਰ ਅੱਜ ਇਹ ਸਾਡੀ ਕੌਮ ਦਾ ਬੜਾ ਵੱਡਾ ਦੁਖੜਾ ਹੋ ਗਿਆ। ਅਸੀਂ ਦੁਨੀਆ ਦੀ ਦੌੜ 'ਚ, ਮਾਫ ਕਰ ਦਿਓ ਮੈਨੂੰ ਮੈਂ ਜਿਹੜੇ ਬੋਲ ਕਹਿਣ ਲੱਗਾ, ਕਿਉਂਕਿ ਬਹੁਤੇ ਇਹ ਨਾ ਕਹਿਣ ਜਿਹੜੇ ਸਾਡੇ ਪੜ੍ਹੇ ਲਿਖੇ, ਉਹ ਨਾ ਕਹਿਣਾ ਕਰੇ ਵੀ ਇਹ ਪੜ੍ਹੇ ਬਿਲਕੁਲ ਨਹੀਂ, ਸਕੂਲੇ ਜਾਂ ਕਿਤੇ ਇਹਨਾਂ ਦੇ ਰੂੜੀਵਾਦੀ ਸਿਧਾਂਤ ਹੈ। ਵੇਖੋ ਮੇਰਾ ਆਪਣਾ ਨਿੱਜੀ ਕੋਈ ਬੋਲ, ਹਰ ਇੱਕ ਬੋਲ ਦਾ ਹਵਾਲਾ ਇਤਿਹਾਸ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਗੁਰਮੁਖੋ ਦੁਨੀਆਂ ਦੀ ਦੌੜ ਵਿੱਚ ਨਾ ਕਦੇ ਆਪਣੀ ਪੱਤ ਗਵਾਈ, ਨਾ ਆਪਣੇ ਕਦੀ ਧਰਮ ਦੇ ਬੋਲ ਗਵਾਈ, ਇਹ ਹਮੇਸ਼ਾ ਯਾਦ ਰੱਖਿਓ। ਅੱਜ ਤੇ ਸਾਡੀ ਹਾਲਤ ਇਹ, ਅਸੀਂ ਸਿਰ ਤੇ ਚੁੰਨੀ ਲੈਣ ਨੂੰ ਹੀ ਬਹੁਤ ਭਾਰ ਸਮਝਦੇ, ਕਿਉਂਕਿ ਅੱਜ ਜਿੱਥੇ ਔਰਤ ਦਾ ਯੋਗਦਾਨ ਬੜਾ ਵੱਡਾ, ਮਾਫ ਕਰਿਓ ਸਾਡੀਆਂ ਧੀਆਂ ਦੀਆਂ ਕੁਝ ਗਲਤੀਆਂ ਵੀ ਐਸੀਆਂ ਜਿਹਨੇ ਦੁਆਰਾ ਬੇਬੇ ਤੇ ਬਾਪੂ ਨੂੰ ਮਜਬੂਰ ਕਰ ਦਿੱਤਾ ਬੱਚੀ ਨੂੰ ਜਨਮ ਦੇਣ ਵਾਸਤੇ, ਇਹ ਵੀ ਕੌੜਾ ਸੱਚ ਹੈ। ਕਿਉਂਕਿ ਬੱਚਿਆਂ ਦੀ ਪੱਤ ਜਿਹੜੀ ਹੈ ਨਾ, ਚਾਹੇ ਉਹ ਪੁੱਤਰ ਆ ਚਾਹੇ ਪੁੱਤਰੀ, ਮੈਂ ਦੋਵਾਂ ਨੂੰ ਬਰਾਬਰ ਗੱਲ ਕਰਾਂ, ਬੱਚੀ ਤੇ ਬੱਚੇ ਦੀ ਪੱਤ ਜਿਹੜੀ ਆ ਉਹ ਕੱਪੜਿਆਂ ਨਾਲ ਨਹੀਂ ਕੱਜੀ ਹੁੰਦੀ, ਅਸਲ 'ਚ ਉਹ ਪਿਓ ਦੀ ਪੱਗ ਤੇ ਮਾਂ ਦੇ ਦੁਪੱਟੇ ਨਾਲ ਕੱਜੀ ਹੁੰਦੀ। ਪੱਤ ਇਸ ਚੀਜ਼ ਦਾ ਨਾਂ ਆ, ਕੱਪੜਿਆਂ ਨਾਲ ਥੋੜੋ ਪੱਤ ਹੁੰਦੀ ਹੈ। ਜਿਹਨੂੰ ਇਹ ਪਤਾ ਹੈ ਦੇਸ਼ ਛੱਡ ਮੈਂ ਪਰਦੇਸਾਂ 'ਚ ਭਾਵੇਂ ਕਿਤੇ ਵੀ ਦੁਨੀਆਂ ਦੇ ਖਿੱਤੇ 'ਚ ਰਹਿ ਲਾ, ਬਾਪੂ ਜਾਂ ਬੇਬੇ ਅੱਖੀਆਂ ਦੇ ਸਾਹਮਣੇ ਭਾਵੇਂ ਨਹੀਂ,
ਪਰ ਮੇਰਾ ਬੋਲ, ਮੇਰੀ ਸੰਜੀਦਗੀ ਐਡੀ ਕੁ ਵੱਡੀ ਆ, ਮੇਰੇ ਬਾਬਲ ਦੀ ਪੱਗ ਨੂੰ ਕਦੇ ਜ਼ਿੰਦਗੀ 'ਚ ਦਾਗ ਨਾ ਲੱਗੇ। ਸੱਚ ਆ ਜੀ, ਜੇ ਗੁਰੂ ਨਾਲ ਜੁੜ ਕੇ ਇਹਨਾਂ ਬੋਲਾਂ ਨੂੰ ਕਮਾਈ, ਇੱਥੇ ਤਿਆਲ ਤੇ ਬਣ ਗਈ, ਗੁਰਦੁਆਰਿਆਂ ਵਿੱਚੋਂ ਰੋਜ਼ ਦੁਆਈਆਂ ਆ ਹੁਣ ਵੀ ਭਾਈ ਅੰਮ੍ਰਿਤ ਛੱਕ ਲਓ। ਕੀ ਅੰਮ੍ਰਿਤ ਛੱਕ ਕੇ ਕਿਤੇ ਕੋਈ ਇਹ ਕਹਿ ਦੂਗਾ ਵੀ ਤੂੰ ਬਾਬਾ ਬਣ ਗਿਆ? ਇਹ ਭੁਲੇਖਾ ਮੇਰਾ ਹੋਏਗਾ, ਤੁਹਾਡਾ ਹੋਏਗਾ, ਬਸ ਇੰਨੀ ਗੱਲ ਜਾਣਿਓ, ਇਹ ਉਹ ਦਾਤ ਆ ਜਿੱਥੇ ਪੰਜਾਂ ਦੇ ਚਰਨਾਂ ਵਿੱਚ ਬੈਠ ਕੇ ਬਾਪੂ ਕਲਗੀਆਂ ਵਾਲਾ ਵੀ ਬੇਨਤੀ ਕਰਦਾ ਆ। ਐ ਪਿਆਰੇ ਭਾਈ ਦਇਆ ਸਿੰਘ ਜੀ, ਜਿਵੇਂ ਦਇਆ ਰਾਮ ਤੋਂ ਦਇਆ ਸਿੰਘ ਹੋ ਗਏ, ਧਰਮ ਚੰਦ ਤੋਂ ਧਰਮ ਸਿੰਘ ਹੋ ਗਏ, ਕਿਰਪਾ ਕਰੋ ਮੈਨੂੰ ਵੀ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਬਣਾ ਦਿਓ। ਆਓ ਆਪਣੇ ਉਸ ਸਰੂਪ ਨੂੰ ਪਹਿਚਾਣੀਏ। ਸੰਸਾਰੀ ਤੇ ਧਾਰਮਿਕ ਤੌਰ ਤੇ ਜਜ਼ਬਾਤਾਂ ਨੂੰ ਨਹੀਂ, ਜੋ ਗੁਰੂ ਨੇ ਹਕੀਕਤ ਬਖਸ਼ਿਸ਼ ਕੀਤੀ ਹੈ ਉਸ ਹਕੀਕਤ ਨੂੰ ਮਾਣੀਏ। ਕਲਗੀ ਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਜਿਹੜਾ ਪੰਥ ਉਹਨੇ ਸਾਜਿਆ ਏਡੀ ਕੁ ਉੱਚੀ ਤੇ ਸੁੱਚੀ ਸ਼ਾਨ ਬਣ ਜਾਏ। ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ, ਦਾਨ ਮੈਂ ਦਾਜੋ, ਹਰ ਕੱਪੜ ਹਰ ਸ਼ੋਭਾ ਦੇਵੋ, ਜਿੱਤ ਸਵਰੈ ਮੇਰਾ ਆਜੋ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਪੁੱਤਰੀ ਬਣ ਕੇ ਮਾਲਕ ਦੇ ਚਰਨਾਂ ਦੇ ਵਿੱਚੋਂ ਦਾਜ ਮੰਗ, ਪਰ ਦਾਜ ਮੰਗ ਉਹਦੇ ਨਾਮ, ਉਹਦੀ ਰਹਿਮਤ ਦਾ। ਆਓ ਆਪਣੇ ਜੀਵਨ ਨੂੰ ਉੱਚਿਆਂ ਤੇ ਸੁੱਚਿਆਂ ਕਰਕੇ ਸੰਵਾਰੀਏ। ਆਪਣੇ ਪਹਿਰਾਵੇ ਵੱਲ, ਆਪਣੀ ਪੱਤ ਵੱਲ, ਆਪਣੀ ਸੰਜੀਦਗੀ ਵੱਲ ਇਹਨਾਂ ਨੂੰ ਧਿਆਨ ਦਈਏ, ਰੋਜ਼ ਅਰਦਾਸ ਕਰੀਏ। ਮਹਾਰਾਜ ਤੇਰੀ ਬਖਸ਼ੀ ਹੋਈ ਜ਼ਿੰਦਗੀ, ਤੇਰਾ ਬਖਸ਼ਿਆ ਹੋਇਆ ਜੀਵਨ ਤੇਰੀ ਕਿਰਪਾ ਨਾਲ ਸੁਚੱਜਾ ਰਹੇ। ਪਾਤਸ਼ਾਹ ਇਹ ਕਦੇ ਕਦੇ ਮੈਲਾ ਨਾ ਹੋ, ਕਦੇ ਮੈਂ ਤੇਰੇ ਦਰ ਤੇ ਇਸ ਜੀਵਨ ਨੂੰ ਲੈ ਕੇ ਪਰਵਾਨ ਚੜ੍ਹ ਜਾਵਾਂ। ਦੁਨਿਆਵੀ ਮਾਂ ਬਾਪੂ ਦੀ ਇੱਜ਼ਤ ਵੀ ਅੰਬਰਾਂ ਤੱਕ ਅੱਪੜੇ ਤੇ ਤੇਰੇ ਘਰ ਦੀ ਰਹਿਮਤ ਵੀ ਨਿਸ਼ਾਨਾ ਵਾਂਗ ਝੂਲਦੀ ਰਹੇ। ਪਾਤਸ਼ਾਹ ਰਹਿਮਤ ਕਰੇ, ਸਮਾਂ ਸਮਾਪਤ ਹੈ, ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ, ਬਖਸ਼ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੀਤ ਸਾਜੇਵਾਲ ਜੀ, ਬਹੁਤ ਹੀ ਪਿਆਰੀ ਸਤਿਕਾਰਯੋਗ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਭਾਈ ਸਾਹਿਬ ਗੁਰਦੀਪ ਸਿੰਘ ਜੀ ਕਪੂਰਥਲ ਵਾਲੇ, ਉਹਨਾਂ ਪਾਸੋਂ ਜੋ ਸਾਡੇ ਸਿੱਖੀ ਦੇ ਵਿੱਚ ਮਾਤਾਵਾਂ ਦਾ ਰੋਲ, ਭੈਣਾਂ ਦਾ ਰੋਲ ਹੈ, ਉਹ ਆਪਦੇ ਸਾਹਮਣੇ ਰੱਖਿਆ ਹੈ। ਗੁਰਪਿਆਰੇ ਸਾਧ ਸਿੰਘ ਜੀ ਰੋਜ਼ਾਨਾ ਹੀ ਸ਼ਾਮ ਨੂੰ ਗੁਰਘਰ ਵਿਖੇ ਕਥਾ ਕਰਦੇ ਹਨ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਸਮਾਂ ਕੱਢੀਏ ਸ਼ਾਮ ਨੂੰ। ਇਹ ਜੋ ਅੱਜ ਸਾਡਾ ਸਮਾਂ ਜੋ ਹੈ ਤਬਦੀਲ ਕੀਤਾ ਗਿਆ ਹੈ, ਉਸਦੇ ਮੁਤਾਬਕ 6 ਤੋਂ 7 ਵਜੇ ਤੱਕ ਗੁਰੂ ਘਰ ਵਿਖੇ ਕਥਾ ਕਰਦੇ ਹਨ, ਕਰਿਆ ਕਰਨਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਪਹੁੰਚ ਕੇ ਲਾਹੇ ਉਠਾਈਏ। ਗੁਰਪਿਆਰੇ ਸਾਧ ਸਿੰਘ ਜੀ ਬੇਨਤੀ ਹੈ